ਸਤਨਾਮ ਵਾਹਿਗੁਰੂ ਸਾਹਿਬ ਜੀ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰ ਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ ਕੱਚੋਂ ਕੰਚਨ ਭਇਓ ਸ਼ਬਦ ਗੁਰ ਸ੍ਰਵਣੈ ਸੁਣਿਓ ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਭਣਿਓ ਲੋਹ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੇ ਪਾਹਣ ਮਾਣਕ ਕਰੇ ਗਿਆਨ ਗੁਰ ਕਹਿਓ ਵਿਚਾਰੇ ਕਾਠਾ ਹੋ ਸ਼੍ਰੀ ਖੰਡ ਸਤਿਗੁਰ ਕੀ ਓ ਦੁੱਖ ਦਰਿਦਰ ਤਿਨਕੇ ਗਏ ਸਤਿਗੁਰੂ ਚਰਨ ਜਿਨ ਪਰਸਿਆ ਸਿਪਸ਼ ਪਰੇਤ ਸੁਰ ਨਰ ਭਏ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ ਜਿਨ ਮਾਨਸ ਤੇ ਦੇਵ ਤਕੀਏ ਕਰਤ ਨ ਲਾਗੀ ਵਾਰ ਚਵਰ ਛਤਰ ਤਖਤ ਦੇ ਮਾਲਕ ਸਮੁੱਚੀ ਮਨੁੱਖਤਾ ਸਰਵ ਕਾਇਨਾਤ ਦੇ ਰਹਿਬਰ ਦਸਾਂ ਹੀ ਪਾਤਸ਼ਾਹੀਆਂ ਦੀ ਜੋਤ ਸ਼ਬਦ ਬ੍ਰਹਮ ਸ਼ਬਦਾਵਤਾਰ ਸਤਿਗੁਰੂ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਵਿੱਚ ਸੱਜੇ ਹੋਏ ਦੀਵਾਨ ਦੀ ਹਾਜ਼ਰੀ ਭਰ ਰਹੇ ਅਤੀ ਸਤਿਕਾਰਯੋਗ ਸਤ ਸੰਗੀ ਜਨੋ ਸਤਿਗੁਰਾਂ ਦੀ ਅਪਾਰ ਮਿਹਰਾਮਤ ਜੋ ਹਰ ਸਾਲ ਦੀ ਤਰ੍ਹਾਂ ਕੌਮ ਦੇ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਬੜੇ ਪਿਆਰ ਦੇ ਨਾਲ ਆਪ ਸੰਗਤ ਹਾਜ਼ਰੀ ਭਰ ਰਹੇ ਹੋ ਸ਼ਿੰਗਾਰ ਨਗਰ ਗੁਰਦੁਆਰਾ ਸਾਹਿਬ ਦੀ ਸਮੂਹ ਕਮੇਟੀ ਆਪ ਸੰਗਤ ਦੇ ਸਹਿਯੋਗ ਨਾਲ ਹਰ ਸਾਲ ਚੌਵਾਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਯਾਦ ਇਸੇ ਹੀ ਅਸਥਾਨ ਤੇ ਬੜੇ ਪ੍ਰੇਮ ਦੇ ਨਾਲ ਮਨਾਉਣ ਦਾ ਯਤਨ ਕਰਦੀ ਹੈ ਤੇ ਆਪ ਵੀ ਬੜੇ ਪਿਆਰ ਤੇ ਉਤਸ਼ਾਹ ਦੇ ਨਾਲ ਜਿੱਥੇ ਹਾਜ਼ਰੀਆਂ ਭਰਦੇ ਹੋ ਵਧਾਈ ਦੇ ਪਾਤਰ ਹੋ ਕਿ ਆਪਣੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੇ ਰੂਪ ਦੇ ਵਿੱਚ ਜੋ ਸਾਹਿਬ ਨੇ ਕਿਹਾ ਸੀ ਇਨ ਪੁੱਤਰਨ ਕੇ ਸੀਸ ਪਰ ਉਹ ਪੁੱਤਰ ਗੁਰੂ ਕੇ ਬਣਾ ਕਰਕੇ ਉਹ ਬਾਣਾ ਪਵਾ ਕਰਕੇ ਗੁਰੂ ਕੀ ਗੋਦ ਵਿੱਚ ਲੈ ਕਰਕੇ ਆਉਂਦੇ ਹੋ ਤੇ ਬੜੇ ਪਿਆਰ ਨਾਲ ਇਹਨਾਂ ਬੱਚਿਆਂ ਨੇ ਜਿੱਥੇ ਸਿੱਖੀ ਬਾਣਾ ਪਹਿਨਿਆ ਉੱਥੇ ਨਾਲ ਨਾਲ ਬੜੇ ਪਿਆਰ ਦੇ ਨਾਲ ਬਾਣੀ ਨੂੰ ਗਾ ਕੇ ਸੰਗਤਾਂ ਨੂੰ ਸੁਣਾਇਆ ਕਵਿਤਾਵਾਂ ਇਤਿਹਾਸ ਦੀਆਂ ਪੜ੍ਹ ਪੜ੍ਹ ਕੇ ਸੰਗਤਾਂ ਦੇ ਵਿੱਚ ਸੁਣਾ ਕਰਕੇ ਗਏ ਨੇ ਇਹਨਾਂ ਬੱਚਿਆਂ ਵੱਲ ਵੇਖ ਕੇ ਇਹ ਫਿਕਰ ਜ਼ਰੂਰ ਮੁੱਕ ਜਾਂਦਾ ਹੈ ਜਦੋਂ ਕੌਮ ਦੇ ਭਵਿੱਖ ਵੱਲ ਸੋਚੀਏ ਤੇ ਇਹ ਭਵਿੱਖ ਜਿਹੜਾ ਅੱਜ ਇਸ ਢੰਗ ਨਾਲ ਗੁਰੂ ਚਰਨਾਂ ਨਾਲ ਜੁੜਿਆ ਹੈ ਤੇ ਭਵਿੱਖ ਦੀ ਚਿੰਤਾ ਕਰਨ ਵਾਲਾ ਇਹਨਾਂ ਬੱਚਿਆਂ ਵੱਲ ਵੇਖ ਕਰਕੇ
उस चिंता तो जरूर मुक्त हो जाता है कि जे ये बच्चे इस ढंग दे नाल गुरु चरणा नाल जुड़े रह गए फिर सिक्खी नूं कोई खतरा नहीं, कौम नूं कोई खतरा नहीं। सो आओ सतगुरां दे चरणा दे विच जिन्ना कु समा प्रबंधकां वल्लों नियत कीता गया है आपां समें विच रह के इतिहास दी ते बाणी दी गल करन दा जतन करना है। जिथे आप जी गुरु की गोद विच बैठ के बड़े प्यार नाल समागम की हाजरी भर रहे हो, नाल ही नाल सिख न्यूज एक्सप्रैस चैनल दे वल्लों इहदी रिकॉर्डिंग भी की जा रही है। नैट ना चलन करके इस टाइम लाइव नहीं चल रहा, पर डी लाइव दो दिन बाद जो नैट चलेगा जां ये दूसरी थां ते पहुँच के भाई साहब परमीत सिंह दस गए ने ये चलाया जाएगा। SNE Devotional इस चैनल ते यूट्यूब ते अते सिख न्यूज एक्सप्रैस ये फेसबुक पेज ते आप संगत जी ये सारे समागम का लाइव टैलीकास्ट बाद विच देख सकते हो, क्योंकि हुण नहीं बाद विच इहनूं चलाया जाएगा। सो जिन्हें भी सतगुरां की गोद दे विच हाजर हो कोई भी रसना वांझी ना रहे, विचारां की आरंभता तो पहला दोवें हथ जोड़ प्यार अदब सहित दशमेश पिता के बचना ते पहरा दिंदिया जिन्हों कवि ने शिंगारद्या होया उदी वड्याई दसी है, जिदी रग विच फते उदी जग विच फते, जिदी जुबां विच फते उदी जहां विच फते, जिदे बुल्लां विच फते उदियां कुल्लां विच फते, जिहड़ा बुलाउंदा फते गज के उहनूं मिलदी फते भज के, ते जिन्हें बुलाई ढिली फते उहनूं कदे ना मिली फते, ते जे चाहुंदे आ हर मैदान फते ते बोलां दे विच बुलंद आवाज च दोवें हथ जोड़ के गज के आखो जी वाहिगुरु जी का खालसा वाहिगुरु जी की फतेह। पिछले तीन दीवाना दे विच आपां तीन पक्षां ते विचार करन दा जतन कीता। पहले दीवान दे विच खालसे दे चढ़दी कला दे बोलियां दी गल कीती। चंद्रनगर दीवान विखे आपां माता गुजरी दे किरदार ते उहनां दी कौम नूं देण दी गल बारे विचार कर रहे सां, ते रात दे दीवान दे विच संगत जी आपां सारे आनंदपुर साहिब दी धरती तो चल के सरसा नूं पार करके चमकौर दी गढ़ी विच पहुंचे सां, जिथे 22 धार दी पहाड़ी फौज ते एशिया दी सब तो वड्डी ताकत मुगलिया हकूमत दे वल्लों उस कच्ची चमकौर दी गढ़ी नूं चारे पासे तो घेरा पाया होया। दूर दूर तक जिथों तक नज़र मारी जांदी है उत्थे केवल ते केवल सिपाही ते फौजां ही नज़र आउंदियां ने, जिन्हां दी गिणती 10 लाख दे करीब खुद दशमेश पिता ने जफरनामे दे विच लिखी है। इंज कह लईए कि जिन्ना दूर तक झात मारदे सी केवल फौज केवल सिपाही ही नज़र आउंदे सी। साहब ने इस गल दा जिक्र भी कीता है, कोई किंतु करे परंतु करे सानू उस बारे नहीं पता, सानू ते जफरनामे दी उस लिखत एक गवाही भरदिया होया सानू यकीन दवाउंदी है कि गुरसना चेकारे कुनद चेहल नर, 40 सिख भुखे भाणे कई महीनों तो भुखे भाणे, सरसा पार करके भी भुखे, चमकौर की गढ़ी दे विच भी खाण नूं कुछ नहीं मिलिया, इस शाम भी शेरों ने कड़ाका ही उठाया, ये जोगी अल्लाह यार खां ने लिखिया भी है, कहिंदे उत्थे भी खाण नूं कुछ नहीं मिलिया। पर उत्साह इन्ना वड्डा, मैं रात बेनती की सी कि एडे महान कारनामे करन दे पिछे ताकत सी ओ बाणी दी ते सिमरन दी, कि जिन्हां नूं बाणी नहीं भुली, गुरु ते भरोसा ते विश्वास ना डोलिया, ते चढ़दी कला दे बोले ओ बोलदे सन, अंदर दा विश्वास भरोसा गुरु पातशाह महाराज ते इन्ना कु बणिया है कि उन्हां नूं पता सी कि असीं सतगुरां दे बचना ते तुरदिआं तुरदिआं ਉਹ ਜੀਵਨ ਦੀ ਪਦਵੀ ਪ੍ਰਾਪਤ ਕਰ ਸਕਦੇ ਆ। ਹੁਣ ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੇ, ਜਿਨ੍ਹਾਂ ਦੀ ਗੁਰੂ ਦੇ ਚਰਨਾਂ ਨਾਲ ਪ੍ਰੀਤ ਪੈ ਗਈ ਉਹਨਾਂ ਨੂੰ ਰਾਜ ਦਾ ਲਾਲਚ ਨਹੀਂ, ਉਹਨਾਂ ਨੂੰ ਮੁਕਤੀ ਦਾ ਲਾਲਚ ਨਹੀਂ। ਗੁਰੂ ਪਾਤਸ਼ਾਹ ਦੇ ਆਗਮਨ ਤੋਂ ਪਹਿਲਾਂ ਬਹੁਤ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਆਈਆਂ ਨੇ,
ਜਿਨ੍ਹਾਂ ਨੇ ਲੋਕਾਂ ਨੂੰ ਮੌਤ ਤੋਂ ਬਚਾਇਆ, ਮੌਤ ਤੋਂ ਤੇ ਕਈਆਂ ਨੇ ਬਚਾਇਆ ਜਿਨ੍ਹਾਂ ਦੀਆਂ ਸਾਖੀਆਂ ਤੁਸੀਂ ਪੜ੍ਹਦੇ ਤੇ ਸੁਣਦੇ ਹੋ। ਪਰ ਮੇਰੇ ਪਾਤਸ਼ਾਹ ਨੇ ਮੌਤ ਤੋਂ ਬਚਣ ਦਾ ਕੋਈ ਲਾਰਾ ਨਹੀਂ ਦੁਨੀਆ ਨੂੰ ਲਾਇਆ ਕਿ ਤੁਸੀਂ ਮੌਤ ਤੋਂ ਨਹੀਂ ਬਚ ਸਕਦੇ। ਇੱਕ ਗੱਲ ਬਾਰ ਬਾਰ ਬਾਣੀ ਦੇ ਵਿੱਚ ਦੱਸ ਦਿੱਤੀ ਕਿ ਐਵੇਂ ਨਾ ਸੋਚਿਓ ਕਿ ਅਸੀਂ ਮੌਤ ਤੋਂ ਬਚ ਜਾਂਗੇ, ਮੌਤ ਤੋਂ ਬਚ ਜਾਂਗੇ। ਸੱਚ ਹੈ ਜੋ ਉਪਜਿਓ ਸੋ ਬਿਨਸ ਹੈ। ਇਹ ਮੌਤ ਤਾਂ ਹਰ ਇੱਕ ਨੂੰ ਆਉਣੀ ਹੈ, ਪਰ ਇਹ ਦੇਖਣਾ ਜ਼ਰੂਰੀ ਹੈ ਕਿ ਜਿੰਨੇ ਸਾਲ ਬੰਦਾ ਸੰਸਾਰ ਦੇ ਵਿੱਚ ਜੀ ਕੇ ਗਿਆ, 100 ਵਰਸ ਕਾ ਜੀਣਾ ਵੀ ਬੇਕਾਰ ਕਾ ਜੀਣਾ ਹੈ। ਚੰਦ ਵਰਸ ਵੀ ਜੀਓ, ਕੁਛ ਕਰਕੇ ਜੀਓ। 100 ਸਾਲ ਦੀ ਜ਼ਿੰਦਗੀ ਜੀ ਕੇ ਵੀ ਚਲੇ ਜਾਓਗੇ, ਲੋਕ ਭੁੱਲ ਜਾਣਗੇ। ਕੁਝ ਸਾਲ ਦੀ ਵੀ ਜ਼ਿੰਦਗੀ ਜੀ ਕੇ ਜਾਓ ਤੇ ਲੋਕ ਤੁਹਾਡੀਆਂ ਗਵਾਹੀਆਂ ਭਰਦੇ ਹੋਏ ਦੱਸਣ ਕਿ ਉਹ ਵੇਖੋ ਜ਼ਿੰਦਗੀ ਜੀਤੀ ਤੇ ਇਹਨਾਂ ਨੇ ਜੀਵੀ ਸੀ। ਅੱਜ ਤੱਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ 5 ਸਾਲ ਦੇ ਬਾਲਾਂ ਦਾ ਜ਼ਿਕਰ ਆਉਂਦਾ ਹੈ। 5 ਬਰਖ ਕੋ ਅਨਾਥ ਧਰੂ ਬਾਰਕ ਹਰ ਸਿਮਰਤ ਅਮਰ ਅਟਾਰੇ, ਕਿ 5 ਸਾਲ ਦੇ ਬੱਚੇ ਜਦੋਂ ਕਿਤੇ ਭਗਤੀ ਦੀ ਗੱਲ ਆਵੇ, ਸਿਮਰਨ ਦੀ ਗੱਲ ਆਵੇ, ਨਾਮ ਦੀ ਗੱਲ ਆਵੇ ਕਿ ਜਪਣਾ ਕਿਵੇਂ ਹੈ, ਤੇ ਉੱਥੇ ਜ਼ਿਕਰ ਵੱਡੀਆਂ ਉਮਰਾਂ ਵਾਲਿਆਂ ਦਾ ਕਿਤੇ ਨਹੀਂ ਜ਼ਿਕਰ ਮਿਲਿਆ। ਉੱਥੇ ਵੀ ਜ਼ਿਕਰ ਮਿਲਿਆ ਹੈ ਤੇ 5 ਸਾਲ ਵਾਲੇ ਬਾਲਕਾਂ ਦਾ ਜ਼ਿਕਰ ਮਿਲਿਆ ਹੈ, ਭਗਤ ਧਰੂ ਦਾ ਜ਼ਿਕਰ ਮਿਲਿਆ ਹੈ, ਭਗਤ ਪ੍ਰਹਿਲਾਦ ਦਾ ਜ਼ਿਕਰ ਮਿਲਿਆ। ਤੇ ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਗੱਲ ਚੇਤੇ ਵਿੱਚ ਰੱਖ ਲੈਣਾ ਸਾਧ ਸੰਗਤ, ਜਿਸ ਸਰਹੰਦ ਦੀ ਧਰਤੀ ਦੀ ਮਿਸਾਲ ਦੁਨੀਆ ਦੇ ਇਤਿਹਾਸ ਵਿੱਚ ਕਿਧਰੇ ਨਹੀਂ ਨਾ ਮਿਲਦੀ। ਆ ਕਈ ਵਾਰ ਗੱਲਾਂ ਗੱਲਾਂ ਦੇ ਵਿੱਚ ਲੋਕ ਕਹਿੰਦੇ ਨੇ ਨਾ, ਕੌਮ ਨੂੰ ਖਤਰਾ ਹੈ, ਕੌਮ ਨੂੰ ਖਤਰਾ ਹੈ, ਇਸ ਤਰੀਕੇ ਦੀਆਂ ਗੱਲਾਂ ਕਰਦੇ ਆ। ਠੀਕ ਹੈ, ਜਿਨ੍ਹਾਂ ਦਾ ਕੌਮ ਨਾਲ ਪਿਆਰ ਹੈ, ਪੰਥ ਨਾਲ ਪਿਆਰ ਹੈ, ਉਹਨਾਂ ਨੂੰ ਕਹਿਣਾ ਵੀ ਚਾਹੀਦਾ ਹੈ ਕੌਮ ਨੂੰ ਖਤਰਾ ਹੈ। ਪੰਥ ਦਰਦੀ ਇਸ ਬਾਰੇ ਸੋਚਦੇ ਵੀ ਨਹੀਂ, ਪਰ ਸੱਚ ਇਹ ਹੈ। ਮੈਂ ਥੋੜ੍ਹਾ ਜਿਹਾ ਨੁਕਤੇ ਤੁਹਾਡੇ ਨਾਲ ਪਹਿਲਾਂ ਸਾਂਝੇ ਕਰ ਰਿਹਾ, ਜਿਨ੍ਹਾਂ ਸ਼ਹੀਦਾਂ ਦੀ ਯਾਦ ਵਿੱਚ ਤੁਸੀਂ ਜੁੜ ਬੈਠੇ ਹੋ, ਇਹ ਸਮਾਗਮ ਕਰ ਰਹੇ ਹੋ। ਇਹਨਾਂ ਦੇ ਕਰਨ ਦਾ ਫਾਇਦਾ ਕੀ ਹੈ? ਕਿ ਇਹ ਲੰਗਰ ਛਕਣ ਵਾਸਤੇ ਸਮਾਗਮ ਨੇ, ਕਿਉਂਕਿ ਸਾਡੇ ਵਿੱਚੋਂ ਬਹੁਤੀ ਗਿਣਤੀ ਤੇ ਉਦੋਂ ਹੀ ਆਉਂਦੀ ਹੈ ਨਾ ਜਦੋਂ ਕਿ ਜੇ ਲੰਗਰ ਵਰਤਣ ਦਾ ਟਾਈਮ ਹੋਵੇ, ਭਾਵੇਂ ਸਵੇਰ ਦਾ ਦੀਵਾਨ ਹੋਵੇ, ਸ਼ਾਮ ਦਾ ਦੀਵਾਨ ਹੋਵੇ, ਇਹ ਸੱਚ ਹੈ। ਪਰ ਜਿਸ ਵਾਸਤੇ ਸਮਾਗਮ ਕੀਤੇ ਨੇ ਉਹ ਕਿਉਂ ਕੀਤੇ ਗਏ? ਜੇ ਲੰਗਰ ਛਕਣ ਵਾਲਿਆਂ ਦੇ ਹਾਲਾਤ ਵੀ ਤੁਹਾਨੂੰ ਵੇਖੇ ਹੋਣੇ, ਇਤਿਹਾਸ ਪੜ੍ਹ ਕੇ। ਅਨੰਦਪੁਰ ਦੀ ਧਰਤੀ ਨੂੰ ਜਦੋਂ ਘੇਰਾ ਪਿਆ ਸੀ ਨਾ, ਸੰਗਤ ਜੀ ਚੇਤੇ ਰੱਖ ਲਿਓ, ਸਰੀਰ ਕਰਕੇ ਤਕੜਾ ਹੋਵੇ ਉਹ ਵੀ ਜੰਗ ਨਹੀਂ ਜੇ ਲੜ ਸਕਦਾ, ਚੰਗੇ ਮਾਰੂ ਹਥਿਆਰ ਵਾਲਾ ਵੀ ਜੰਗ ਨਹੀਂ ਜੇ ਲੜ ਸਕਦਾ। ਬਸ ਜਿਹਨੇ ਅੰਦਰੋਂ ਸ਼ਬਦ ਨਾਲ ਪ੍ਰੀਤ ਪਾ ਕੇ ਮੌਤ ਤੇ ਜਿੱਤ ਪ੍ਰਾਪਤ ਕਰ ਲਈ ਹੈ ਨਾ, ਮਨ ਨੂੰ ਜਿੱਤ ਲਿਆ ਹੈ, ਫਿਰ ਉਹਨੂੰ ਦੁਨੀਆ ਦੀ ਤਾਕਤ ਡਰਾ ਨਹੀਂ ਸਕਦੀ। ਜਿਹਨੇ ਬਾਣੀ ਦੀ ਟੇਕ ਲੈ ਕੇ ਇਹ ਸਮਝ ਲਿਆ ਕਿ ਪਹਿਲੀ ਗੱਲ ਸਰੀਰ ਦੀ ਮੌਤ ਤੇ ਹਰੇਕ ਨੂੰ ਆਉਣੀ ਆਉਣੀ ਹੈ, ਜੋ ਉਪਜਿਓ ਸੋ ਬਿਨਸ। 3 ਪ੍ਰਕਾਰ ਦੀ ਮੌਤ ਹੈ। ਪਹਿਲੀ ਮੌਤ ਸਰੀਰਕ ਮੌਤ, ਜਿਸ ਤੋਂ ਕੋਈ ਦੁਨੀਆ ਦੀ ਤਾਕਤ ਬਚ ਨਹੀਂ ਸਕੀ, ਜੋ ਜਨਮੈ ਸੋ ਜਾਨੋ ਮੂਆ। ਦੂਸਰੀ ਮੌਤ, ਜਿਸ ਮੌਤ ਦੇ ਵਿੱਚ ਇਹ ਹਿੰਦੁਸਤਾਨ ਦੇ ਲੋਕ ਮਰੇ ਪਏ ਸਨ, ਜਿਹਨੂੰ ਕਹਿੰਦੇ ਨੇ ਜ਼ਮੀਰ ਦੀ ਮੌਤ, ਆਤਮਾ ਦੀ ਮੌਤ, ਅਣਖ ਤੇ ਗੈਰਤ ਮਰ ਚੁੱਕੀ ਹੋਈ ਸੀ, ਆਖਾਂ ਜੀਵਾਂ ਵਿਸਰੈ ਮਰ ਜਾਣ ਵਾਲੀ ਅਵਸਥਾ, ਇਹ ਦੂਸਰੀ ਮੌਤ ਹੈ। ਜ਼ਮੀਰ ਦਾ ਮਰਨਾ, ਅੰਦਰੋਂ ਸੱਚਾਈ ਤੋਂ ਟੁੱਟ ਕੇ ਜਿਉਣਾ, ਇਹ ਅੰਦਰੋਂ ਅਣਖ ਤੇ ਗੈਰਤ ਗਵਾ ਕੇ ਜਿਉਣਾ, ਇਹ ਅਸਲ ਦੇ ਵਿੱਚ ਇਹ ਇੱਕ ਜ਼ਮੀਰ ਦੀ ਮੌਤ ਹੈ, ਜਿਹੜੇ ਆਮ ਦੁਨੀਆਦਾਰ ਲੋਕ ਮਰੇ ਹੋਏ ਸਨ। ਦੂਜੀ ਤਰੀਕੇ ਦੀ ਮੌਤ ਹੈ, ਬਹੁਤੇ ਲੋਕ ਇਸ ਮੌਤ ਵਿੱਚ ਮਰ ਜਾਂਦੇ ਹੈ। ਪਰ ਤੀਜੀ ਮੌਤ ਹੈ, ਜਿਹਨੂੰ ਆ ਜਾਏ ਨਾ ਸੰਗਤ ਜੀ, ਫਿਰ ਉਹਨੂੰ ਮੌਤ ਨਹੀਂ ਡਰਾ ਸਕਦੀ, ਕਿਉਂਕਿ ਉਹਨੂੰ ਪਤਾ ਹੈ ਹੁਣ ਮੈਂ ਮਰ ਹੀ ਨਹੀਂ ਸਕਦਾ। ਕਿਆ ਜਾਣਾ ਕਿ ਉਹ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੈ। ਦੇਖੋ ਬਾਕੀਆਂ ਨੇ ਤੇ ਮਰਨਾ ਹੈ, ਮਰਤਾ ਮਰਤਾ ਜਗ ਮੂਆ, ਮਰ ਭੇ ਨਾ ਜਾਣੇ ਕੋਏ, ਐਸੀ ਮਰਨੀ ਜੋ ਮਰੈ, ਐਸੀ ਮਰਨੀ ਜੋ ਮਰੈ, ਤਾਂ ਸਾਧ ਜੀਵਨ ਹੋਏ। ਉਹ ਜੀਵਨ ਜਿਹਨੂੰ ਮਿਲ ਗਿਆ, ਫਿਰ ਨਹੀਂ ਮੌਤ ਦੀ ਪਰਵਾਹ ਕਰਦਾ। ਕਿਆ ਜਾਣਾ ਕਿ ਵੀ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੈ, ਤਾਂ ਸਹਿਲਾ ਮਰਨਾ ਹੋਏ, ਮਰਨਾ ਤੇ ਜਗਤ ਡਰੈ। ਲੋਕ ਡਰਦੇ ਨੇ ਕਿ ਸਰੀਰ ਮਰ ਗਿਆ, ਅਸੀਂ ਮਰ ਗਏ, ਪਤਾ ਨਹੀਂ ਕੀ ਹੋ ਜਾਏਗਾ, ਮਰਨਾ ਤੇ ਜਗਤ ਡਰੈ। ਬਾਬੇ ਨੇ ਇੱਕ ਗੱਲ ਕਹਿ ਦਿੱਤੀ, ਆ ਸਰੀਰਕ ਤੌਰ ਤੇ ਸਭ ਨੇ ਮਰਨਾ ਹੀ ਮਰਨਾ ਹੈ, ਇਸ ਮੌਤ ਤੋਂ ਦੁਨੀਆ ਦੀ ਕੋਈ ਤਾਕਤ ਨਹੀਂ ਬਚਾ ਸਕਦੀ। ਗੁਰੂ ਨਾਨਕ ਆਗਮਨ ਤੋਂ ਪਹਿਲਾਂ ਇਹ ਲਾਰੇ ਲਾਏ ਗਏ ਕਿ ਤੁਹਾਨੂੰ ਮੌਤ ਤੋਂ ਕੋਈ ਬਚਾਏਗਾ, ਮੌਤ ਤੋਂ ਕੋਈ ਬਚਾਏਗਾ। ਬਾਬਾ ਕਹਿੰਦਾ ਨਹੀਂ ਭਾਈ,
ਇਹ ਸੱਚ ਹੈ। ਭਾਵੇਂ ਕੋਈ ਬਚਪਨ ਚ ਜਾਏ, ਜਵਾਨੀ ਚ ਜਾਏ, ਬੁਢੇਪੇ ਜੇ ਜਾਵੇ, ਇਹ ਮਾਲਕ ਦੇ ਘਰ ਦੀ ਖੇਡ ਹੈ। ਬਾਲ ਜਵਾਨੀ ਔਰ ਬਿਰਧ ਪੁਨ ਤੀਨ ਅਵਸਥਾ ਜਾਨ ਅਵਸਥਾਵਾਂ ਤਿੰਨ ਨੇ, ਇਹਨਾਂ ਚੋਂ ਕੋਈ ਬਚਪਨ ਚ ਰੱਬ ਲੈ ਜਾਂਦਾ, ਕਿਸੇ ਨੂੰ ਜਵਾਨੀ ਚ ਲੈ ਜਾਂਦਾ, ਕਿਸੇ ਨੂੰ ਬੁਢੇਪੇ ਚ ਲੈ ਜਾਂਦਾ। ਪਰ ਜਿਹਨੂੰ ਇਹ ਸਮਝ ਆ ਗਈ ਕਿ ਮੈਂ ਤੇ ਇਸ ਸੰਸਾਰ ਤੋਂ ਜਾਣਾ ਹੀ ਹੈ, ਹਮ ਆਦਮੀ ਹਾਂ, ਇੱਕ ਦਮੀ ਇੱਕ ਸਵਾਸ ਦਾ ਭਰੋਸਾ ਨਹੀਂ ਅੰਦਰ ਗਿਆ ਇਹ ਬਾਹਰ ਆਉਣਾ ਹੈ ਕਿ ਨਹੀਂ ਆਉਣਾ। ਕਹਿੰਦੇ ਜਿਹਨੂੰ ਜਿਉਣ ਦਾ ਪਤਾ ਲੱਗ ਗਿਆ ਕਿ ਅਸਲ ਜਿਉਣਾ ਅਣਖ ਤੇ ਗੈਰਤ ਤੇ ਬਹਾਦਰੀ ਦੀ ਜ਼ਿੰਦਗੀ ਜਿਉਣਾ। ਬੁਜਦਿਲ ਨਿੱਤ ਮਰਦਾ ਹੈ ਪਰ ਬਹਾਦਰ ਦੀ ਇੱਕ ਵਾਰ ਮੌਤ ਹੁੰਦੀ ਹੈ। ਸਰੀਰ ਦਾ ਮਰਨਾ ਗੁਰੂ ਨਾਨਕ ਦੇ ਘਰ 'ਚ ਮੌਤ ਨਹੀਂ ਗਿਣਿਆ ਜਾਂਦਾ, ਜ਼ਮੀਰ ਦਾ ਮਰਨਾ ਅਸਲ ਵਿੱਚ ਮੌਤ ਗਿਣਿਆ ਜਾਂਦਾ। ਸਰੀਰ ਦਾ ਮਰਨਾ ਮੌਤ ਨਹੀਂ, ਜ਼ਮੀਰ ਦਾ ਮਰਨਾ ਮੌਤ ਗਿਣਿਆ ਜਾਂਦਾ। ਤੇ ਸਾਹਿਬ ਕਹਿੰਦੇ ਕਿਆ ਜਾਣਾ ਕਿਵੇਂ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਮਰਨਾ ਤੇ ਜਗਤ ਡਰੇ, ਜੀਵਿਆਂ ਲੋੜੈ ਸਭ ਕੋਏ। ਲੋਕ ਡਰਦੇ ਨੇ, ਜੀਵਨ ਚਾਹੁੰਦੇ ਨੇ, ਪਰ ਕਹਿੰਦੇ ਗੁਰ ਪ੍ਰਸਾਦੀ ਜੀਵਤ ਮਰੇ, ਹੁਕਮੈ ਬੂਝੈ ਸੋਏ। ਨਾਨਕ ਐਸੀ ਮਰਨੀ ਜੋ ਮਰੇ ਤਾਂ ਸਦ ਜੀਵਨ ਹੋਏ। ਜਿਹੜਾ ਗੁਰੂ ਦੇ ਅੱਗੇ ਆਪਣਾ ਆਪਾ ਸਮਰਪਿਤ ਕਰਦੇ ਕਿ ਪਾਤਸ਼ਾਹ ਆਸੀਸ ਤਾਂ ਤੈਨੂੰ ਪਹਿਲਾਂ ਹੀ ਭੇਟ ਕਰ ਦਿੱਤਾ, ਅਸੀਸ ਹੁਣ ਤੇਰਾ ਹੋ ਗਿਆ, ਇਹ ਅਸੀਸ ਅੱਜ ਕਟਾ ਲਾ, ਕੱਲ ਕਟਾ ਲਾ, ਜਦੋਂ ਮਰਜ਼ੀ ਕਟਾ ਲਾ, ਸਾਨੂੰ ਹੁਣ ਮੌਤ ਦੀ ਪਰਵਾਹ ਨਹੀਂ। ਐਵੇਂ ਨਹੀਂ, 10 ਲੱਖ ਨੇ ਘੇਰਾ ਪਾਇਆ ਸੀ ਸੰਗਤ ਜੀ, ਪਰ ਪੂਰਾ ਇੱਕ ਦਿਨ 40 ਸਿੱਖ ਉਹਨਾਂ 10 ਲੱਖ ਦੀ ਫੌਜ ਨੂੰ ਉਸ ਗੜੀ ਦੇ ਨੇੜੇ ਨਹੀਂ ਟੁੱਕਣ ਦਿੰਦੇ। ਮੈਂ ਰਾਤ ਬੇਨਤੀ ਕੀਤੀ ਕਿ ਕਲਗੀਧਰ ਪਾਤਸ਼ਾਹ ਦਾ ਧਨੁੱਖ ਜਿਹੜਾ ਸੀ 9 ਟਾਂਕ ਦਾ ਸੀ, 225 ਕਿਲੋ ਵਜਨੀ, ਇੰਨੀ ਖਿੱਚ ਪੈਂਦੀ ਸੀ, ਜਦੋਂ ਖਿੱਚਦੇ ਸੀ ਤੇ ਤੀਰ ਸੂਕਦਾ ਹੋਇਆ ਜਾਂਦਾ ਸੀ। ਜਿਹੜੇ ਪਾਤਸ਼ਾਹ ਮਹਾਰਾਜ ਪੈਂਦੇ ਖਾਂ ਵਰਗਾ ਜਰਨੈਲ ਆ ਕੇ ਲਲਕਾਰਦਾ, ਇੱਕ 6ਵੇਂ ਪਾਤਸ਼ਾਹ ਵੇਲੇ ਹੋਇਆ, ਇੱਕ 10ਵੇਂ ਪਾਤਸ਼ਾਹ ਵੇਲੇ ਪੈਂਦੇ ਖਾਂ ਹੋਇਆ। ਜਿਹਨਾਂ ਨੇ 4 ਸਾਹਿਬਜ਼ਾਦੇ ਫਿਲਮ ਦੇਖੀ ਹੈ ਉਹਨਾਂ ਨੂੰ ਪਤਾ ਹੋਏਗਾ, ਉਹਦੇ 'ਚ ਵੀ ਇੱਕ ਗੱਲ ਦਿਖਾਈ, ਸਿਰ ਤੋਂ ਲੈ ਕੇ ਪੈਰਾਂ ਦੇ ਨਖੂਨ ਤੱਕ ਉਹ ਸੰਜੋ ਨਾਲ ਜਕੜਿਆ, ਕੰਨ ਵੀ ਸਾਰੇ ਕੰਨਾਂ ਦੇ ਉੱਪਰ ਜਾਲੀ ਲੱਗੀ ਹੈ, ਪੂਰਾ ਚਿਹਰਾ ਢੱਕਿਆ, ਸੋਚਦਾ ਤੀਰ ਮਰਨਗੇ ਤੇ ਮਰਨਗੇ ਕਿੱਥੇ। ਪਹਿਲਾ ਵਾਰ ਗੁਰੂ ਸਾਹਿਬ ਤੇ ਕੀਤਾ, ਸਤਿਗੁਰਾਂ ਨੇ ਉਹਨੂੰ ਰੋਕ ਲਿਆ, ਪਰ ਜਦੋਂ ਸਾਹਿਬ ਨੇ ਵਾਰ ਕੀਤਾ ਹੈ ਨਾ, ਇਹ ਚੇਤੇ ਰੱਖਿਓ ਕਿ ਗੁਰੂ ਸਾਹਿਬ ਨੇ ਕਦੀ ਪਹਿਲਾ ਵਾਰ ਨਹੀਂ ਜੇ ਕੀਤਾ। ਆਹ ਕਲਗੀਧਰ ਪਾਤਸ਼ਾਹ ਦੀ ਗੱਲ ਕਰਦੇ ਹਾਂ, ਅਸੀਂ ਕਈ ਵਾਰ ਅਸੀਂ ਨਿੱਕੀ ਨਿੱਕੀ ਗੱਲ 'ਚ ਲੜਨ ਲੱਗ ਪੈਂਦੇ ਹਾਂ ਕਿ ਸਾਨੂੰ ਤਾਂ ਸ਼ਾਇਦ ਲੜਨਾ ਹੀ ਸਿਖਾਇਆ। ਵੇਖੋ, ਜੰਗ ਕਿਸੇ ਮੁਸ਼ਕਲ ਦਾ ਹੱਲ ਨਹੀਂ ਹੋਇਆ ਕਰਦਾ, ਤੇ ਦਾਤਾਰ ਪਾਤਸ਼ਾਹ ਨੇ ਨਿੱਕੀ ਨਿੱਕੀ ਗੱਲ 'ਤੇ ਸਾਨੂੰ ਲੜਨਾ ਵੀ ਨਹੀਂ ਸਿਖਾਇਆ। ਗੁਰੂ ਨਾਨਕ ਦਾ ਘਰ ਸ਼ਾਂਤੀ ਦੀ ਗੱਲ ਕਰਦਾ ਹੈ, ਪਿਆਰ ਦੀ ਗੱਲ ਕਰਦਾ ਹੈ, ਪਰ ਇੱਕ ਗੱਲ ਗੁਰੂ ਨਾਨਕ ਦੇ ਘਰ ਦੀ ਸਮਝ ਲਿਓ ਕਿ ਇਸ ਘਰ ਵਿੱਚ ਨਿਮਰਤਾ ਦੀ ਗੱਲ ਮੇਨ ਹੈ। ਨਿਵੇਂ ਸੋ ਗੌਰਾ ਹੋਏ, ਨਿਵੇਂ ਸੋ ਗੌਰਾ ਹੋਏ, ਮਿੱਠਤ ਨੀਵੀ ਨਾਨਕਾ ਗੁਣ ਚੰਗਿਆਈਆਂ ਤਤ। ਆ ਨਿੱਕੇ ਨਿੱਕੀ ਗੱਲ ਤੇ ਮੀਡੀਆ ਵਾਲੇ ਰੌਲਾ ਪਾ ਦਿੰਦੇ ਆ ਨਾ, ਜੰਗ ਕਰੋ, ਜੰਗ ਕਰੋ, ਜੰਗ ਕਰੋ। ਜੰਗ ਸ਼ੁਰੂ ਕਰਨੀ ਆਸਾਨ ਹੈ, ਬੰਦ ਕਰਨੀ ਬੜੀ ਔਖੀ ਜੇ। ਕਿੰਨਿਆਂ ਦੇ ਧੀਆਂ ਪੁੱਤਾਂ ਦਾ ਨੁਕਸਾਨ ਹੋਣਾ ਹੈ, ਕਿੰਨਿਆਂ ਦੇ ਸੁਹਾਗ ਉਜੜਨੇ ਨੇ, ਕਿੰਨਾਂ ਦੇ ਪੁੱਤ ਮਰਨੇ ਨੇ। ਆ ਰਾਜਨੀਤਿਕ ਬੰਦੇ ਤੇ ਮਾਹੌਲ ਬਣਾਉਂਦੇ ਨੇ, ਕਿਉਂਕਿ ਉਹਨਾਂ ਦਾ ਆਪਣਾ ਕੋਈ ਵੀ ਪੁੱਤ ਜੰਗ ਦੇ ਵਿੱਚ ਨਹੀਂ ਜਾਂਦਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆ ਦੋ ਦੇਸ਼ਾਂ ਦੀਆਂ ਲੜਾਈਆਂ ਕਰਾਉਣ ਵਾਲੇ ਰਾਜਨੀਤਿਕ ਲੋਕਾਂ ਦੇ ਕਿਤੇ ਆਪਣੇ ਪੁੱਤ ਜੰਗ ਦੇ ਮੈਦਾਨ 'ਚ ਭੇਜੇ ਜਾਣ ਨਾ, ਫਿਰ ਪਤਾ ਲੱਗੇ ਉਹ ਜੰਗ ਦੀ ਗੱਲ ਕਰਦੇ ਨੇ ਕਿ ਨਹੀਂ ਕਰਦੇ। ਗੁਰੂ ਸਾਹਿਬ ਜੰਗ ਕਰਨਾ ਨਹੀਂ ਸੀ ਚਾਹੁੰਦੇ। ਦੋ ਚਾਰ ਨੁਕਤੇ ਜ਼ਰੂਰ ਸਮਝ ਲਿਓ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਪਰਿਵਾਰ ਦੀਆਂ ਗੱਲਾਂ ਕਰਦਿਆਂ। ਗੁਰੂ ਸਾਹਿਬ ਕਹਿੰਦੇ ਪਹਿਲੀ ਗੱਲ, ਅਸੀਂ ਕਿਸੇ ਤੇ ਹਮਲਾ ਕਰਨਾ ਨਹੀਂ, ਪਰ ਜੇ ਕੋਈ ਹਮਲਾ ਕਰਕੇ ਆ ਜੇ ਅਸੀਂ ਪਿਆਰ ਨਾਲ ਸਮਝਾਵਾਂਗੇ, ਰੋਕਾਂਗੇ। ਪਰ ਸਾਡੇ ਵੱਲੋਂ ਹੱਥ ਜੋੜਨ ਤੇ ਅਗਲਾ ਸੋਚੇ ਡਰਦਾ ਹੈ, ਮੇਰੇ ਤੋਂ ਬੁਝਦਿਲ ਹੈ ਤਾਂ ਹੱਥ ਜੋੜੀ ਜਾ ਰਿਹਾ। ਸਾਡੇ ਪਿਆਰ ਨੂੰ, ਸਾਡੀ ਨਿਮਰਤਾ ਨੂੰ, ਸਾਡੇ ਵੱਲੋਂ ਦਿੱਤੇ ਸਤਿਕਾਰ ਨੂੰ ਦੂਸਰਾ ਸਾਡੀ ਕਾਇਰਤਾ ਨਾ ਸਮਝ ਲੇ, ਬੁਝਦਲੀ ਨਾ ਸਮਝ ਲੇ, ਤਾਂ ਦਾਤਾਰ ਕਹਿੰਦੇ ਫਿਰ ਉੱਥੇ ਸ਼ਸਤਰ ਚੁੱਕਣਾ ਜਾਇਜ਼ ਹੋ ਜਾਂਦਾ ਹੈ। ਬਾਲਾ ਚਾਰਗੀ ਦਰਮਿਆਂ ਆਮਦਮ, ਬਾ ਤਦਬੀਰੋ ਤੀਰੋ ਤੁਫੰਗ ਆਮਦਮ, ਚੁੰਕਾਰ ਅੱਜ ਹਮਾ ਹੀਲ ਤੇ ਦਰ ਗੁਜਸ ਹਲਾਲ ਵਰਦਨ ਬਾ ਸ਼ਮਸ਼ੀਰ ਦਸ। ਪਹਿਲੀ ਗੱਲ, ਗੁਰੂ ਸਾਹਿਬ ਨੇ ਕਿਸੇ ਤੇ ਅਟੈਕ ਨਹੀਂ ਕੀਤਾ। ਦੂਜੀ ਗੱਲ, ਕਲਗੀਧਰ ਪਾਤਸ਼ਾਹ ਨੇ ਜੰਗ ਦੇ ਮੈਦਾਨ 'ਚ ਪਹਿਲਾ ਵਾਰ ਨਹੀਂ ਜੇ ਕਿਸੇ ਤੇ ਕੀਤਾ। ਜ਼ਾਲਮ ਵਾਰ ਤੇ ਵਹਰ ਕਰਦਾ ਹੈ, ਪਰ ਕਲਗੀਧਰ ਪਾਤਸ਼ਾਹ ਨੂੰ ਜੰਗ 'ਚ ਵੀ ਕਿਸੇ ਨੇ ਗੁੱਸੇ 'ਚ ਨਹੀਂ ਦੇਖਿਆ।
बार बार वार करता है, वह साहब कहते होर वार कर ला, एक बार होर कर ला, एक बार होर कर ला, तीन तीन वार जालम ने किए है, पर तीजा वार भी खाली गया। तो फिर तुम पढ़ते हो जब बाण लागे हो, गुस्सा नहीं, वीर रस अंदर पैदा होया तब रोस जागे हो, करंग लै कमान हनंग मान तान हरी चंद मारे सो जोधा लतारे, इको तीर चलाया मेरे पातशाह ने। ते ओ सामने तीन तीन वार करने वाला फेल हो गया, किड्डे वड्डे तीरंदाज सी, इको तीर दे नाल उस कहिंदे कहाउंदे सूरमे नू पार बुला दिता, पैंदे खान दे सामने तीर मारिया, कन्न एक चो वज के दूजे पासे निकल गया। उन्हां वर्गा तीरंदाज कोई नहीं, मैं रात बेनती कुछ कर चुके हैं। कलगीधर पातशाह जंग दे मैदान च गुस्से च नहीं कदी वेख्या, पहली गल पहला वार नहीं किया, दूसरे नंबर ते जंग दे मैदान च उन्हां नूं गुस्से नाल किसे नहीं नहीं वेख्या, तीसरी गल जंग दे मैदान च भज्जे जांदे ते कदी मेरे पातशाह ने वार नहीं किया, चौथी गल कोई जंग मेरे पातशाह महाराज हारे नहीं, ते पंजवीं गल जिन्हें जंग जिते ने किसी की रत्ता पर इंच पर भी जमीन मेरे सतगुर पातशाह ने मली नहीं, किसी की जमीन ते हक नहीं जताया, ते छेवें नंबर ते इस जंग दे विच किसी औरत का अपमान नहीं जी होया। गज के आखो सतनाम, यह विलखणता है गुरु के जंगा की। पहली बार अटैक नहीं किया कितने भी, नॉट फॉर अटैक ओनली फॉर डिफेंस वास्ते गुरु साहब लड़े ने, शस्त्र चुके ने, पर खुद कहिंदे ने बा लाचारगी दरमिया आमदम बा तदबीरो तीरो तुफंग आमदम, लाचार किया मैंने शस्त्र चुकन वास्ते, हुण जो चुक लए हुण मेरे पातशाह सिखां नूं कहिंदे, कला कला सिख कहिंदा की होया जे जालम दस लख मेरे सामने लिया है, गुरु का थापड़ा जालम है कख मेरे सामने, जाम गुरु होए वल धने क्या गर्व दिजै, जाम गुरु होए वल लख बाहे क्या कीजै। भरोसे दे विच इधरों जालमां ने इको दम हमला किया कि पंजा सत्तां मिंटां दी खेड है, असीं हुणे गड़ी नूं जित के चाले पा देने हैं, पर संगत जी जदों सामने हो करके गड़ी दे नेड़े आए, मैं रात बेनती कर गया कि किड्डे वड्डे तीरंदाज सी गुरु साहब ते कला कला सिख, कहिंदे तीरां दी वरखा हुई, मोरलियां कतारां जिहड़ियां सी ना सामने दुश्मन फौज दियां वेलियां सफा करके रखतियां, तीरां दे नाल नाल गोलियां भी चलियां। हुण जालम बड़ा हैरान कि गिणती दे सिख ते इत्थे साडा सैकड़े हजारां विच नुकसान हो गया, बड़ा तकड़ा नुकसान हो गया। उन्होंने एको दम अपने आप नूं पिछे रोकिया, कहिंदे इदां नहीं, इस तरीके नाल नहीं, तुसीं एक काम करो गड़ी दे नाल पौड़ियां ला के चढ़िया जाए। ज मलेरकोटले दे नवाब उन्हां दे जरनैल बड़े बहादुर दसे जांदे सी, ते वजीर खान ने एक गल कही मलेरकोटियां नूं, नाहर खान बहादुरी दियां टौड़ां घर बैठ के जनानियां कोल ही मारन जोगे जे, कि जंग च भी कुछ करन जोगे। नाहर खान ने एक गल आखी, वजीर खान साहब तुसी कहिंदे हो कि कलगीधर पातशाह गढ़ी च ने, ते असी जाके उन्हां ते हमला करके उन्हां नूं पकड़ के लैके आईए, मैं एक गल दसा मेरे ते तुहाडे विचों किसे दे वस दी गल नहीं कि गुरु गोबिंद सिंह महाराज जी नूं इदां पकड़ लईए, पर हाँ जंग दे मैदान च जे जींदे चंगे नहीं लगदे ते मरना सानूं आउंदा है। गढ़ी दे कोल पौड़ी ला के गए, जिन्हां दा जिक्र तिन्हां दा जरनैलां दा खुद गुरु पातशाह महाराज जी ने कीता है। पहला नाहर खां अगे वधिया, मेरे पातशाह महाराज जी ने इको तीर चलाया है, पौड़ी तो थोड़ा जा सिर तां कर लगा वह जमीन ते डिग पिया, दूसरा अजे सिर तां ही कर लगा सी कि पातशाह ने गुरज दे नाल गनी खां दा सिर फेर दिता ते वह जमीन ते डिग पिया, ते तीजा सी ख्वाजा महमूद कहिंदे कहाउंदे जरनैल सी नामवर जरनैल, केवल एवें ना नहीं उन्हां दे पातशाह ने जफरनामे च लए, उन्हूं साहब ने ख्वाजा मरदूद लिखिया है, कहिंदे तेरे जरनैल बहादुर ते बड़े दसदे सी, जदों दोवां दी मौत हो गई ते तीजा गढ़ी दे ओले पौड़ी दे नाल लुक के ते हौली हौली पासे हो के लुक के अपनी जान बचा के भज्जा, कहिंदे तेरे जरनैल भी अपनी जाना बचाउंदे रहे, जे किते ओह भी सामने आ जांदा ते इक तीर मैं उन्हूं भी बख्शदा ते ओह भी जिहड़ा सीगा परलोक पहुँच गया हुंदा। खैर इस वक्त जदों जमकौर दी गढ़ी दे उपर इस तरीके दे नाल देखो तीर मुक चुके ने, बहुत घट हो चुके ने, गोलियां चला चला के जिहड़ियां गोलियां वह मोरलियां सफां वेलियां कर दित्तियां ने, और जालम थोड़ा जिहा पिछे हट के खलोता है, फिर तो दुबारा अगल वांडी इको दम हमला ना होवे। उत्थों पंज पंज सिखां दा जत्था आरंभ हो गया शहीदियां पाउण वास्ते, भाई मदन सिंह, भाई काठा सिंह, उन्हां दी गेट ते ड्यूटी है,
बड़ी कमाल की गल है। दुनिया के वड्डे वड्डे फौजी जरनैल जदों कित फौज दियां रणनीतियां पढ़ाते ने ना कलगीधर पातशाह दियां रणनीतियां पढ़ाने तो बगैर अगे नहीं वधदे, भावें अमरीका होवे, जापान होवे, इंग्लैंड रसिया वाले होण। अज भी कलगीधर पातशाह जी की युद्ध कला वह लोग दुनिया के वड्डे वड्डे जरनैलों नूं पढ़ाई जाती है, आर्मी दे विच पढ़ाई जाती है कि जिन्हें जंग होए ने ना कलगीधर पातशाह महाराज जी की युद्ध कला ते रणनीति बड़े कमाल की सी। जिन्हां दे विचों एक रणनीति यह सी कि जिन्हें जंग होए ने ना इन्हां जंगां दे विच जंग दे मैदान की चोण खुद गुरु कलगीधर पातशाह ने आप की है, भावें पंघाणी की जगह होवे, आनंदपुर की धरती ते है ही विलखण साहिबां ने तैयार कराई, भावें गढ़ी चमकौर दी होवे। ते इस तों बाद बाबा बंदा सिंह बहादुर नूं भी कहा सी कि सरहंद ते हमला करन लग्या तुसी उन्हां दी थां ते हमला नहीं करना, दुश्मन नूं मजबूर कर दिओ कि तुहाडे ते आके हमला करे ते मैदान की चोण तुसी करनी है, चप्पड़ चिड़ी का मैदान। उत्थे हमला कीता सी सरहंद दे नवाब ने ते हार दा सामना करना पिया। ये चोण जिहड़ी सी ये रणनीति का एक हिस्सा सी जिथे गुरु साहब खुद करदे सी। पंजां पंजां दा जत्था जांदा है, बहादुरी नाल जौहर विखाउंदा है, उन्हां जालमां दे सामने आखिरकार लखां दी फौज दे सामने गिणती दे सिख किन्ना कुछ चिर टिकदे, मरना तो निश्चित सी पर मौत दी परवाह ना करदियां जाना हूल के कुरबानियां देंदे है। पंजां पंजां सिखां दे तीन जत्थे गए ने, उन्हें एक चिर नूं यह इतिहासक तौर पर विलक्षण घटना है। इत्थे केवल कलगीधर पातशाह दे परिवार की ही गल नहीं, जिन्ने को सिख ने ना उन्हां सिखां ने भी कलगीधर पातशाह वांगू अपने परिवार शहीद कराए ने। भाई मनी सिंह दे पंज पुत शहीद होए ने इस जंग दे मैदान दे विच, ध्यान देना ये गुरु पातशाह महाराज दे आगू वाला गुण निभाउंदे ने, ते कल्ला कल्ला सिख भी जिहड़ा है अपने पूरे पूरे परिवारां नूं कुरबान करदा है। समा नहीं, मैं सारे पक्ष खुद पढ़न दा सी यतन करिए उस विरसे नूं, चमकौर की गढ़ी दे उस इतिहास नूं कि किड्डी विलक्षण कला दे विच परिवारां दे परिवार उस जंग दे मैदान दे विच शहीद होए। ते केवल वीर ही नहीं, बीबी भिखां जी, बीबी सुपखी सुपिखी जी, बीबी अनूप कौर वर्गियां बड़ियां बहादुर बीबिया ने जिन्हां ने सरसा दे कंडे भी शमशीर पकड़ के सिंघां नाल मोढे नाल मोढा डा करके जंग लड़ी सी, उन्हां दी बहादुरी की भी गल करनी बड़ी जरूरी है। केवल सिंघां दी ही कुरबानियां नहीं, क्योंकि पढ़ाइया नहीं ना गईयां, इत्थे अरदास च असीं सिंघां दे नाल सिंघणियां दा भी जिक्र करदे हां, जिन्हां सिंघां सिंघणियां धर्म हेत सीस दित्ते बराबर दा योगदान सीगा, सिंघणियां दा भी इह कोई घट नहीं सीगा। खैर जदों तीन जत्थे शहीद हो चुके ने ते गुरु कलगीधर पातशाह दे वड्डे लखते जिक्र साहिबजादा अजीत सिंह हाथ जोड़ के पिता जी दे सामने आए। सोहन सिंह शीतल लिखते ने, हाथ बन कहिंदा पिता जी मैं फतेह बुलावां, देव आग्या सतगुरु रण अंदर जावां, मैं रत दी होली खेड के चा दिल दे लावां, जो उठियां आन हजूर ते ओ भन्ना बावां, मैं तनखो छड्डा अगन बाण अग झली लावां। ते एक गल मेरे पातशाह ने पहला ते घुट के सीने नाल लाया, ध्यान देना 18 को साल दे करीब आरबला है साहिबजादा अजीत सिंह दी, जवानी दी दहलीज ते कदम रखिया है, मुछां फुट रही ने, दाढ़ी फुट रही है। इस उम्र दे विच मापिया नूं चा हुंदा है कि मेरा पुत एक दिन जंज लैके चढ़ेगा, ते उन्हां मापिया की खुशी का ठिकाणा नहीं हुंदा कि मैं अपने पुत नूं लाड़ा बनदियां वेखना है, उहदी बरात चाढ़नी। पर उस उम्र दे विच लाड़ी मौत नूं विहोण वास्ते साहिबजादा अजीत सिंह कोल आए ते आग्या मंगदे ने, पिता जी मैनूं जंग च जाण दी आग्या दिओ। इन्नी गल सुन की देर सी, पिता जी ने घुट के सीने नाल लाया ते एक बचन कहा सी, पुत्र जी अज मैनूं फकर है, मैनूं माण है कि तुसी अज ओ इतिहास सिरज के चले हो कि दुनिया के इतिहास दे विच जां ते लोक पुत्तां नूं बचाउंदे सन ते जां फिर पुत्तां नूं बार बार कहना पैंदा सी तुसी जाओ, पर अज तुसी एक नवां इतिहास सिरजता। जे मैं तुहानूं कहिंदा कि पुत जी जंग दे मैदान विच जाओ ते गल होर होनी सी, पर तुसी खुद मेरे कोल आके जंग दे मैदान विच जाण दी आग्या मंगी है। आउण वाले समें च सिख कौम इस तों प्रेरणा लएगी ते शहीदियां देण वास्ते सिखां नूं वाजां नहीं मारनियां पैणगियां, सिख खुद आके कहणगे पहला मैनूं शहीद करो
ਪਹਿਲਾਂ ਮੈਨੂੰ ਸ਼ਹੀਦ ਕਰੋ। ਇਹ ਇਤਿਹਾਸ ਦਾ ਖਾਸ ਨੁਕਤਾ ਹੈ ਤੇ ਇਹ ਸੱਚ ਵੀ ਹੈ। ਭਾਵੇਂ ਉਸ ਤੋਂ ਬਾਅਦ ਵਿੱਚ ਇੱਧਰ ਦਿੱਲੀ ਦੀ ਧਰਤੀ ਤੇ 740 ਸਿੱਖਾਂ ਦਾ ਇਤਿਹਾਸ ਪੜ੍ਹ ਲਓ ਤੇ ਜੇ 1818 ਦੇ ਵਿੱਚ ਮੁਲਤਾਨ ਦੀ ਜੰਗ ਨੂੰ ਜਿੱਤਣ ਵਾਸਤੇ ਮਹਾਰਾਜਾ ਰਣਜੀਤ ਸਿੰਘ ਅਕਾਲੀ ਫੂਲਾ ਸਿੰਘ ਦੀ ਫੌਜ ਗਈ ਹੈ ਨਾ, ਕਹਿੰਦੇ ਉੱਥੇ ਮੁਲਤਾਨ ਦੇ ਕਿਲੇ ਨੂੰ ਜਿੱਤਣ ਵਾਸਤੇ ਇੱਕ ਤੋਪ ਨਾਲ ਕਿਲੇ ਦੀ ਫਸੀਲ ਵਿੱਚ ਪਾੜ ਪਾਉਣਾ ਸੀ ਤੇ ਇੱਕੋ ਤੋਪ ਸਹਾਰਾ ਸੀ ਜਿਹਦੇ ਨਾਲ ਉਸ ਨੂੰ ਜਿੱਤਿਆ ਜਾ ਸਕਦਾ ਸੀਗਾ, ਉਹਨੂੰ ਤੋੜਿਆ ਜਾ ਸਕਦਾ। ਹੁਣ ਤੋਪ ਚੱਲਦੀ ਹੈ, ਬੰਦੂ ਉਹਦੇ ਚੋਂ ਗੋਲੇ ਨਿਕਲਦੇ ਨੇ, ਚੱਲਦਿਆਂ ਚੱਲਦਿਆਂ ਅਚਾਨਕ ਤੋਪ ਦਾ ਪਹੀਆ ਟੁੱਟ ਗਿਆ। ਜਦੋਂ ਪਹੀਆ ਟੁੱਟਿਆ ਤੇ ਤੋਪਚੀ ਨੇ ਸਲਾਹ ਦਿੱਤੀ ਕਿ ਜੇ ਤੋਪ ਨਾ ਚੱਲੀ ਤੇ ਕਿਲੇ ਨੂੰ ਜਿੱਤਣਾ ਮੁਸ਼ਕਲ ਹੋ ਜਾਏਗਾ। ਕਹਿੰਦੇ ਇਹਨੂੰ ਜਿੱਤਣ ਦਾ ਇੱਕੋ ਤਰੀਕਾ ਹੈ, ਤੋਪ ਲਗਾਤਾਰ ਚੱਲਦੀ ਰਹੇ ਤੇ ਇਹਨੂੰ ਚਲਾਉਣ ਵਾਸਤੇ ਫੌਰਨ ਇੱਕੋ ਹੀ ਤਰੀਕਾ ਵਰਤਿਆ ਜਾ ਸਕਦਾ ਹੈ ਜੰਗ ਦੇ ਮੈਦਾਨ 'ਚ, ਇੱਕੋ ਹੀ ਕਿ ਇਸ ਤੋਪ ਦੇ ਪਹੀਏ ਦੀ ਥਾਂ ਤੇ ਕੋਈ ਨਾ ਕੋਈ ਜਾਣਾ ਆਪਣਾ ਮੋਢਾ ਦੇਵੇ। ਪਰ ਗੱਲ ਇੰਨੀ ਹੈ ਕਿ ਜਿਹੜਾ ਮੋਢਾ ਥੱਲੇ ਦੇਵੇਗਾ ਨਾ ਤੋਪ ਦੇ ਪਹੀਏ ਦੀ ਥਾਂ, ਉਹਦੇ ਪਰਖੱਚੇ ਉੱਡ ਜਾਣਗੇ, ਉਹਦੀ ਨਾਲ ਹੀ ਸ਼ਹੀਦੀ ਹੋ ਜਾਏਗੀ। ਬਸ ਇੰਨੀ ਗੱਲ ਸੁਣਨ ਦੀ ਦੇਰ ਸੀ, ਅਜੇ ਕਿਹਾ ਨਹੀਂ। ਇੰਨਾ ਚਿਰ ਸੁਣਦਿਆਂ ਸਰ ਸਿੰਘਾਂ ਦੀ ਲੈਣ ਲੱਗ ਗਈ ਕਿ ਮੈਨੂੰ ਸ਼ਹੀਦ ਕਰੋ, ਮੈਂ ਸ਼ਹੀਦ ਹੋਵਾਂਗਾ। ਜਿੰਨੀ ਦੇਰ ਤੱਕ ਤੋਪ ਦੇ ਗੋਲੇ ਚੱਲਦੇ ਰਹੇ, ਇਕੱਲੇ ਇਕੱਲੇ ਗੋਲੇ ਦੇ ਨਾਲ ਇੱਕ ਇੱਕ ਸਿੱਖ ਨੇ ਸ਼ਹੀਦੀ ਦੇ ਕੇ ਉੱਥੇ ਮੋਢਾ ਲਾ ਕਰਕੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਅਹੂਤੀਆਂ ਦਿੱਤੀਆਂ। ਤੇ ਉਸ ਜੰਗ ਦੇ ਮੈਦਾਨ 'ਚ ਇੱਕ ਮੁਸਲਮਾਨ ਲਿਖਾਰੀ ਸੈਯਦ ਗੁਲਾਮ ਜ਼ਿਲਾਨੀ ਉਹ ਲਿਖਦਾ, ਕਹਿੰਦੇ ਸਿੰਘਾਂ ਦੇ ਇਸ ਜੋਸ਼ ਨੂੰ ਵੇਖ ਕੇ ਮੇਰੇ ਅੰਦਰ ਵੀ ਜੋਸ਼ ਆਇਆ ਕਿ ਮੈਂ ਵੀ ਉੱਥੇ ਸਿੰਘਾਂ ਦੇ ਨਾਲ ਮੋਢਾ ਲਾ ਕਰਕੇ ਮੈਂ ਵੀ ਸ਼ਹੀਦੀ ਦੇ ਦਿਆਂ। ਪਰ ਇਹ ਸੋਚ ਕੇ ਕਿ ਜੇ ਮੈਂ ਸ਼ਹੀਦ ਹੋ ਗਿਆ ਤੇ ਫਿਰ ਸਿੰਘਾਂ ਦਾ ਇਹ ਵਡਮੁੱਲਾ ਇਤਿਹਾਸ ਦੁਨੀਆਂ ਨੂੰ ਕੌਣ ਦੱਸੇਗਾ। ਕਹਿੰਦੇ ਇਹ ਸੋਚ ਕੇ ਮੈਂ ਆਪਣੇ ਕਦਮ ਪਿੱਛੇ ਕਰ ਲਏ। ਇਹ ਇੱਕ ਵਾਰ ਨਹੀਂ, ਅਨੇਕਾਂ ਵਾਰ ਐਸੇ ਪੱਖ ਦੇਖਣ ਨੂੰ ਮਿਲੇ। ਘੁੱਟ ਕੇ ਸੀਨੇ ਨਾਲ ਲਾਇਆ ਤੇ ਇੱਕ ਬਚਨ ਕਿਹਾ ਸੀ, ਪੁੱਤਰ ਜੀ ਕਦੀ ਸਮਾਂ ਸੀ ਮੈਂ ਆਪਣੇ ਪਿਤਾ ਨੂੰ ਸ਼ਹਾਦਤ ਵਾਸਤੇ ਤੋਰਿਆ ਸੀ ਤੇ ਮੈਂ ਉਸ ਵਕਤ ਸ਼ਹੀਦ ਪਿਤਾ ਦਾ ਪੁੱਤਰ ਬਣਿਆ ਸੀ, ਧਰਮੀ ਪੁੱਤ ਬਣਿਆ ਸਾਂ। ਪਰ ਅੱਜ ਤੁਸੀਂ ਸ਼ਹਾਦਤ ਵਾਸਤੇ ਜਾ ਰਹੇ ਹੋ ਤੇ ਅੱਜ ਮੈਂ ਸ਼ਹੀਦ ਪੁੱਤਰ ਦਾ ਪਿਤਾ ਹੋਣ ਦਾ ਮਾਣ ਹਾਸਲ ਕਰਾਂਗਾ, ਅੱਜ ਮੈਂ ਧਰਮੀ ਪਿਤਾ ਬਣਾਂਗਾ। ਤੇ ਬਚਨ ਕਿਹਾ ਸੀ, ਪੁੱਤਰ ਜੀ ਵੇਖਿਓ ਕਿਤੇ ਦਾਦੇ ਦੀ ਪੱਗ ਨੂੰ ਲਾਜ ਨਾ ਲਾ ਦਿਓ। ਤੇ ਸਾਹਿਬ ਅਜੀਤ ਸਿੰਘ ਨੇ ਕਿਹਾ ਸੀ, ਮੈਂ ਪਾਲਾਂਗਾ ਲੱਜ ਨਾਮ ਦੀ ਨਾ ਜਿੱਤਿਆ ਜਾਵਾਂ, ਮੈਂ ਉਜਲਾ ਕਰਨਾ ਜਗਤ ਵਿੱਚ ਦਾਦੇ ਦਾ ਨਾਮ ਆ। ਤੇ ਨਾਲ ਕਿਹਾ ਸੀ, ਪਾਤਸ਼ਾਹ ਸੋਚਾਂ ਵਿੱਚ ਨਾ ਪਾਓ, ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਜੀਤਾ ਵੀ ਗਿਆ ਤੋ ਜੀਤਾ ਨਹੀਂ ਆਊਂਗਾ। ਜੰਗ ਦੇ ਮੈਦਾਨ 'ਚ ਜਿੱਦਾਂ ਹੀ ਗਏ, ਇੱਧਰ ਜ਼ਾਲਮਾਂ ਨੂੰ ਭਾਜੜਾਂ ਪੈ ਗਈਆਂ। ਕਵੀ ਲਿਖਦੇ ਨੇ ਕਿ ਇੰਜ ਲੱਗਾ ਜਿਵੇਂ ਗੜੀ 'ਚੋਂ ਅੱਜ ਇੱਕ ਨਵਾਂ ਸੂਰਜ ਚੜ੍ਹਿਆ ਹੋਵੇ, ਇਹੋ ਜੀ ਚਮਕ, ਇਹੋ ਜੀ ਆਭਾ ਉਹਨਾਂ ਦੇ ਚਿਹਰੇ ਤੇ, ਤੇ ਜ਼ਾਲਮਾਂ ਨੂੰ ਭਾਜੜਾਂ ਪੈ ਗਈਆਂ। ਸ਼ਾਇਦ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਦ ਜੰਗੇ ਮੈਦਾਨ 'ਚ ਆ ਗਏ, ਪਰ ਜੰਗ ਦੇ ਮੈਦਾਨ 'ਚ ਪਛਾਣਨ ਵਾਲਿਆਂ ਨੇ ਕਿਹਾ, ਨਹੀਂ ਇਹ ਗੁਰੂ ਗੋਬਿੰਦ ਸਿੰਘ ਨਹੀਂ, ਉਹਨਾਂ ਦਾ ਵੱਡਾ ਸਾਹਿਬਜ਼ਾਦਾ, ਇਹਨੂੰ ਗ੍ਰਿਫਤਾਰ ਕਰੋ, ਇਹਦੇ ਕੋਲ ਈਨ ਮਨਾਵਾਂਗੇ, ਇਹਨੂੰ ਦੀਨ ਵਿੱਚ ਲੈ ਕਰਕੇ ਆਵਾਂਗੇ। ਪਰ ਸਾਹਿਬਜ਼ਾਦਾ ਅਜੀਤ ਸਿੰਘ ਦੇ ਤਿੱਖੇ ਤੀਰਾਂ ਦਾ ਮੁਕਾਬਲਾ ਕਰਨ ਦੀ ਹਿੰਮਤ ਕਿਸੇ 'ਚ ਨਾ ਪਈ। ਤੀਰ ਮੁੱਕ ਗਏ ਨੇ, ਨੇਜਾ ਚਲਾਉਣਾ ਉਹਨਾਂ ਨੇ ਆਰੰਭ ਕੀਤਾ, ਪਰ ਉਹ ਨੇਜਾ ਵੀ ਕਿਸੇ ਜ਼ਾਲਮ ਦੀ ਛਾਤੀ ਤੇ ਵੱਜਾ, ਟੁੱਟ ਗਿਆ, ਪਿੱਛੋਂ ਦੀ ਕਿਸੇ ਨੇ ਵਾਰ ਕੀਤਾ। ਤੇ ਇਸ ਜੰਗ ਦੇ ਮੈਦਾਨ 'ਚ ਇਤਿਹਾਸਕਾਰ ਕਹਿੰਦੇ ਨੇ, ਜਿੰਨੇ ਉੱਥੇ ਜਰਨੈਲ ਸੀ, ਹਰ ਇੱਕ ਜਰਨੈਲ ਨੇ ਆਪਣਾ ਕੱਲਾ ਕੱਲਾ ਤੀਰ ਜਿਹੜਾ ਸੀ ਸਾਹਿਬਜ਼ਾਦਾ ਅਜੀਤ ਸਿੰਘ ਤੇ ਚਲਾਇਆ, ਤੇ 300 ਤੋਂ ਵੱਧ ਤੀਰ ਲੱਗੇ ਸੀ ਸਾਹਿਬਜ਼ਾਦਾ ਅਜੀਤ ਸਿੰਘ ਦੇ ਉੱਪਰ, ਤੇ ਉਹਨਾਂ ਤੀਰਾਂ ਨਾਲ ਕੱਲੇ ਕੱਲੇ ਜਰਨੈਲ ਦੇ ਧਾਗੇ ਬੰਨੇ ਸਨ। ਇੱਧਰ ਸਾਹਿਬਜ਼ਾਦਾ ਅਜੀਤ ਸਿੰਘ ਜੰਗ ਦੇ ਮੈਦਾਨ 'ਚ ਗਏ, ਕਵੀ ਜੀ ਲਿਖਦੇ ਨੇ, ਚੜ੍ਹ ਪਿਆ ਸਾਹਿਬ ਅਜੀਤ ਸਿੰਘ, ਹੱਥ ਪਕੜ ਭਵਾਨੀ, ਉਹਦੇ ਮੱਥੇ ਲਾਲੀ ਡੁਲਕਦੀ ਡੁੱਲ ਰਹੀ ਜਵਾਨੀ, ਉਹਦੇ ਰੱਤ ਪਲਟਣ ਨੈਣ ਪਏ ਅਗਬਾਲੇ ਕਾਨੀ, ਉਸ ਧਾਰਿਆ ਰੂਪ ਵੈਰਾਟ ਦਾ ਜਗ ਜਾਪੇ ਪਾਨੀ, ਉਹ ਕੀਤੀ ਚਾਹੁੰਦਾ ਮੌਤ ਦੀ ਰਜਵੀ ਮਹਿਮਾਨੀ, ਉਸ ਚੁਣ ਚੁਣ ਮਾਰੇ ਸੂਰਮੇ ਡਾਢੇ ਅਭਿਮਾਨੀ, ਅੱਜ ਜਿਉਂਦਾ ਇੱਕ ਨਾ ਛੱਡਣਾ ਉਸ ਦਿਲ ਵਿੱਚ ਠਾਨੀ, ਫਿਰ ਸੋਚੇ ਸਾਰੇ ਮਾਰ ਕੇ ਰੱਖ ਲਈ ਜ਼ਿੰਦਗਾਨੀ, ਤਾਂ ਕਿਸੇ ਨਹੀਂ ਕਹਿਣਾ ਪਿਤਾ ਨੂੰ ਪੁੱਤਰਾਂ ਦਾ ਦਾਨੀ, ਇਹ ਧਾਰ ਸ਼ਹੀਦੀ ਪਾ ਗਿਆ, ਖਾ 500 ਕਾਨੀ, ਰਹੁ ਸ਼ੀਤਲ ਵਿੱਚ ਇਤਿਹਾਸ ਦੇ ਜਿੰਦਾ ਕੁਰਬਾਨੀ। ਕਿ ਜੇ ਮੈਂ ਸਾਰਿਆਂ ਨੂੰ ਮਾਰਤਾ ਤੇ ਫਿਰ ਪਿਤਾ ਨੂੰ ਪੁੱਤਰਾਂ ਦਾ ਦਾਨੀ ਕੌਣ ਆਖੇਗਾ? ਸ਼ਹਾਦਤ ਹੁੰਦੀ ਹੈ
ਤੇ ਕਲਗੀਧਰ ਪਾਤਸ਼ਾਹ ਗੜੀ ਦੇ ਉੱਪਰੋਂ ਸਤਿ ਸ੍ਰੀ ਅਕਾਲ ਦੇ ਜਕਾਰੇ ਬੁਲਾਉਂਦੇ ਆ। ਪਰ ਇੱਧਰ ਵੱਡਾ ਵੀਰ ਸ਼ਹਾਦਤ ਦਾ ਜਾਮ ਪਾਉਂਦਾ ਹੈ ਤੇ ਛੋਟੇ ਵੀਰ ਦੇ ਅੰਦਰ ਕੋਈ ਢਹਿੰਦੀ ਕਲਾ ਨਹੀਂ। ਵੱਡਾ ਵੀਰ ਜਾਂ ਸ਼ਹੀਦੀ ਪਾ ਗਿਆ, ਝੱਟ ਹੋ ਗਿਆ ਜੁਝਾਰ ਸਿੰਘ ਤਿਆਰ, ਲਾਈ ਕਲਗੀ ਸੁਨਹਿਰੀ ਸੀਸ ਤੇ ਅਤੇ ਪਹਿਨ ਲੈ ਪੰਜੇ ਹਥਿਆਰ, ਚੜੀ ਸੂਰਮੇ ਦੀ ਢਾਕ ਉੱਤੇ ਸ਼ੋਭਦੀ ਪਵੇ ਉੱਛਲ ਉੱਛਲ ਤਲਵਾਰ, ਮੱਥਾ ਟੇਕਿਆ ਉਸ ਆਣ ਕੇ ਹਜ਼ੂਰ ਨੂੰ, ਮੱਥਾ ਟੇਕਿਆ ਉਸ ਆਣ ਕੇ ਹਜ਼ੂਰ ਨੂੰ, ਫਤਿਹ ਵਾਹਿਗੁਰੂ ਦੀ ਮੁੱਖ ਤੋਂ ਉਜਾਰ, ਦਿਓ ਆਗਿਆ ਪਿਤਾ ਜੀ ਜਾਵਾਂ ਜੰਗ ਨੂੰ, ਵਾਜਾ ਰਿਹਾ ਹੈ ਅਜੀਤ ਮੈਨੂੰ ਮਾਰ, ਸਾਡੀ ਜੋੜੀ ਵਿੱਚ ਭੰਗ ਪਵੇ ਨਾ। ਕਿਉਂਕਿ ਬਚਪਨ ਤੋਂ ਇਕੱਠੇ ਖੇਡੇ ਆ, ਵੱਡੇ ਹੋਏ ਆ, ਤੇ ਭਾਈ ਸੇ ਬਿਛੜ ਕਰ ਹਮੇ ਜੀਣਾ ਨਹੀਂ ਆਤਾ, ਖਾਣਾ ਨਹੀਂ ਆਤਾ, ਪੀਣਾ ਨਹੀਂ ਆਤਾ। ਕਹਿੰਦੇ ਉਹ ਸਾਡੀ ਜੋੜੀ ਵਿੱਚ ਭੰਗ ਪਵੇ ਨਾ, ਕਰੋ ਪਿਤਾ ਜੀ ਮੇਰੇ ਤੇ ਉਪਕਾਰ, ਦਿਓ ਆਗਿਆ ਪਿਤਾ ਜੀ ਜਾਵਾਂ ਜੰਗ ਨੂੰ, ਵਾਜਾ ਰਿਹਾ ਹੈ ਅਜੀਤ ਮੈਨੂੰ ਮਾਰ। ਛੋਟੇ ਸਾਹਿਬ ਹੈਰਾਨਗੀ ਦੀ ਗੱਲ, ਸਿੱਖਾਂ ਨੇ ਰੋਕਿਆ ਵੀ ਜ਼ਰੂਰ ਕਿ ਪਾਤਸ਼ਾਹ ਆਪਣੇ ਪੁੱਤ ਨੂੰ ਬਚਾ ਲਓ, ਇਹੀ ਪੁੱਤ ਤੁਹਾਡੇ ਕੋਲ ਵੱਡਾ ਸ਼ਹੀਦ ਹੋ ਗਿਆ, ਛੋਟਾ ਤੁਹਾਡੇ ਕੋਲ ਹੈ, ਬਾਕੀ ਦੋਵਾਂ ਦਾ ਪਤਾ ਕੋਈ ਨਹੀਂ। ਤੇ ਕਲਗੀਧਰ ਪਾਤਸ਼ਾਹ ਨੇ ਇਹ ਕਹਿ ਕੇ ਜਾਣ ਤੋਂ ਰੋਕਣੋਂ ਮਨਾ ਕਰਤਾ ਕਿ ਮੈਨੇ ਵਿੱਚ ਤੇ ਇਹ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ ਕੇਵਲ ਇਹੀ ਮੇਰੇ ਪੁੱਤ ਨਹੀਂ, ਤੁਹਾਡੇ ਤੇ ਮੇਰੇ ਸਿੱਖਾਂ ਦੇ ਵਿੱਚ ਕਿਸੇ ਪ੍ਰਕਾਰ ਦਾ, ਪੁੱਤਰਾਂ ਤੇ ਸਿੱਖਾਂ ਵਿੱਚ ਕੋਈ ਅੰਤਰ ਨਹੀਂ। ਮੈਂ ਕੱਲ ਨੂੰ ਲੋਕ ਇਹ ਨਾ ਆਖਣ ਕਿ ਕਲਗੀਆਂ ਵਾਲੇ ਨੇ ਬਗਾਨਿਆਂ ਦੇ ਪੁੱਤ, ਦੂਜਿਆਂ ਦੇ ਪੋਤੀ ਮਰਵਾਉਣੇ ਸਿੱਖੇ ਸੀ ਤੇ ਆਪਣੇ ਪੁੱਤ ਬਚਾ ਕਰਕੇ ਲੈ ਗਏ। ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਖੁਦ ਪਾਤਸ਼ਾਹ ਨੇ ਜੰਗ ਦੇ ਮੈਦਾਨ 'ਚ ਪਿਆਰ ਦੇ ਨਾਲ ਸ਼ਸਤਰ ਸਜਾ ਕੇ ਭੇਜਿਆ। ਹੁਣ ਹੋਇਆ ਕੀ? ਕਹਿੰਦੇ ਜੰਗ ਦੇ ਮੈਦਾਨ 'ਚ ਛੋਟੇ ਸਾਹਿਬਜ਼ਾਦੇ, ਮੈਂ ਕੇਵਲ ਕੁਝ ਨੁਕਤੇ ਸਾਂਝੇ ਕਰਕੇ ਚੱਲਿਆ ਅੱਗੇ। ਉਸ ਜੰਗੇ ਮੈਦਾਨ ਦੇ ਵਿੱਚ 10 ਲੱਖ ਦਾ ਮੁਕਾਬਲਾ ਕਰਦਿਆਂ ਛੋਟਾ ਸਾਹਿਬਜ਼ਾਦਾ 14 ਕੁ ਸਾਲਾਂ ਦੀ ਆਰਬਲਾ ਕੀ ਹੋਇਆ ਕਰਦੀ ਹੈ ਸੰਗਤ ਜੀ, ਪਰ ਉਹ ਬਹਾਦਰੀ ਦੇ ਜੌਹਰ ਵਿਖਾਏ, ਕਈਆਂ ਜ਼ਾਲਮਾਂ ਦੇ ਸਿਰ ਫੇ ਕੇ, ਕਈਆਂ ਦੇ ਸੀਨੇ ਪਾੜਦੇ ਹੋਏ, ਆਖਿਰਕਾਰ ਹਾਥੀ ਦੇ ਨਾਲ ਕੁਚਲਾ ਕੇ ਛੋਟੇ ਸਾਹਿਬਜ਼ਾਦੇ, ਵੱਡੇ ਤੋਂ ਛੋਟੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਨੇ। ਇਹ ਅਵਸਥਾ ਨੂੰ ਵੀ ਸੋਹਣ ਸਿੰਘ ਸ਼ੀਤਲ ਲਿਖਦੇ ਨੇ ਕਿ ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛੁਟੇਰਾ, ਅੱਖਾਂ ਸਾਵੇਂ ਹੋ ਗਿਆ ਉਹ ਬੇਰਾ ਬੇਰਾ। ਵੇਖੋ, ਚੌਵਾਂ 'ਚੋਂ ਦੋ ਦਾ ਪਤਾ ਨਹੀਂ ਤੇ ਦੋ ਕੋਲ ਸੀ, ਦੋਵੇਂ ਸ਼ਹੀਦ ਹੋ ਗਏ। ਦੁਨੀਆਂ ਦੇ ਇਤਿਹਾਸ ਦੇ ਵਿੱਚ ਇੱਥੋਂ ਵੀ ਲੋਕ ਹੈਰਾਨ ਹੁੰਦੇ ਨੇ ਕਿ ਜਿੰਨੇ ਪਿਤਾ ਹੋਏ ਨੇ ਨਾ, ਆਮ ਤੌਰ 'ਤੇ ਪਿਤਾ ਦੇ ਸਾਹਮਣੇ ਜਵਾਨ ਪੁੱਤ ਦੀ ਮੌਤ ਹੋ ਜਾਏ ਤੇ ਚੰਗੇ ਚੰਗੇ ਪਿਤਾ ਕਹਿੰਦੇ ਸਾਡੀ ਕਮਰ ਟੁੱਟ ਗਈ ਹੈ, ਸਾਡਾ ਜਿਉਣਾ ਬੇਕਾਰ ਹੋ ਗਿਆ। ਦੁਨੀਆਂ 'ਚ ਬੜੇ ਬੜੇ ਬਹਾਦਰ ਜਰਨੈਲ ਤੇ ਸੂਰਬੀਰ ਜਿਹੜੇ ਸੀ, ਉਹਨਾਂ ਦੀ ਅਵਸਥਾ ਦੇਖਣ ਯੋਗ ਸੀ। ਉਹ ਇੰਨੇ ਕੁ ਜ਼ਿਆਦਾ ਵਿਆਕਲ ਹੋਏ ਕਿ ਜੰਗ ਦੇ ਮੈਦਾਨ ਦੇ ਵਿੱਚ ਮੁੜ ਕੇ ਉਹ ਚੱਜ ਨਾਲ ਖੜ ਵੀ ਨਾ ਸਕੇ। ਕਿਸੇ ਨੇ ਬੜਾ ਸੋਹਣਾ ਲਿਖਿਆ, ਮ੍ਰਿਤਿਉ ਜਦ ਅਭਿਮਨਿਉ ਦੀ ਸੁਣੀ ਅਰਜਨ। ਬੜਾ ਬਹਾਦਰ ਯੋਧਾ ਸੀ ਅਰਜਨ, ਪਰ ਜਦੋਂ ਪਤਾ ਲੱਗਾ ਕਿ ਮੇਰੇ ਪੁੱਤ ਅਭਿਮਨਿਉ ਦੀ ਮ੍ਰਿਤੂ ਹੋ ਗਈ ਹੈ, ਤੀਰ ਚਲਾਉਣੇ ਭੁੱਲ ਗਿਆ, ਹੱਥਾਂ 'ਚੋਂ ਸ਼ਸਤਰ ਸੁੱਟ ਗਏ ਸਨ, ਮ੍ਰਿਤਿਉ ਜਦ ਅਭਿਮਨਿਉ ਦੀ ਸੁਣੀ ਅਰਜਨ, ਢਿੱਲੀ ਹੱਥ 'ਚੋਂ ਤੀਰ ਕਮਾਨ ਹੋ ਗਈ, ਮੋਰ ਧੁੱਜ ਦੇ ਅਥਰੂ ਕਿਰੇ ਝੋਲੀ, ਬੋਟੀ ਜਿਗਰ ਦੀ ਜਦੋਂ ਵਿਰਾਨ ਹੋ ਗਈ। ਮਿਲਿਆ ਪੁੱਤ ਨਾ ਰਾਣੀ ਇੱਛਰਾਂ ਨੂੰ, ਜਿਹਨੇ ਖੁਦ ਤੋਰਿਆ ਸੀ ਪੁੱਤ ਨੂੰ ਯੋਗ ਵਾਲੇ ਪਾਸੇ, ਨਹੀਂ ਮਿਲਿਆ ਨਾ ਕਈ ਦਿਨ। ਮਿਲਿਆ ਪੁੱਤ ਨਾ ਰਾਣੀ ਇੱਛਰਾਂ ਨੂੰ, ਔਲਾਦ ਦਾ ਵਿਛੋੜਾ ਕੀ ਹੁੰਦਾ ਹੈ, ਪੰਖੋਰੀ ਆ ਕਿਤੇ ਬਾਂਦਰ ਵੱਲ ਵੇਖ ਲਓ, ਜਾਨਵਰ ਹੈ। ਮਰਿਆ ਬੱਚਾ ਵੀ ਉਹ ਚੁੱਕ ਚੁੱਕ ਕੇ ਸੀਨੇ ਨਾਲ ਲਾ ਲਾ ਕੇ ਤੁਰੇ ਕਰਦੀ ਹੈ, ਇਹ ਮਮਤਾ ਹੈ। ਵੇਖੋ, ਮਮਤਾ ਤੇ ਪਾਤਸ਼ਾਹ ਦੇ ਅੰਦਰ ਵੀ ਸੀ, ਪਰ ਉਸ ਵਕਤ ਜਿਸ ਕਾਰਜ ਵਾਸਤੇ ਮੇਰੇ ਪਾਤਸ਼ਾਹ ਮਹਾਰਾਜ ਚੱਲੇ ਨੇ, ਉਹ ਦੁਨੀਆਂ ਦੇ ਇਤਿਹਾਸ ਦੇ ਵਿੱਚ ਵੱਖਰਾ ਹੀ ਕਾਰਜ ਹੈ, ਜਿਸ ਕਾਰਜ ਵਾਸਤੇ ਕੁਰਬਾਨੀਆਂ ਹੋ ਰਹੀਆਂ ਨੇ। ਕਹਿੰਦੇ ਮ੍ਰਿਤਿਉ ਜਦ ਅਭਿਮਨਿਉ ਦੀ ਸੁਣੀ ਅਰਜਨ, ਢਿੱਲੀ ਹੱਥ 'ਚੋਂ ਤੀਰ ਕਮਾਨ ਹੋ ਗਈ, ਮੋਰ ਧੁੱਜ ਦੇ ਅਥਰੂ ਕਿਰੇ ਝੋਲੀ, ਬੋਟੀ ਜਿਗਰ ਦੀ ਜਦੋਂ ਵੀਰਾਨ ਹੋ ਗਈ। ਮਿਲਿਆ ਪੁੱਤ ਨਾ ਰਾਣੀ ਇੱਛਰਾਂ ਨੂੰ, ਰੋ ਰੋ ਕੇ ਅੰਨੀ ਨਿਧਾਨ ਹੋ ਗਈ, ਤਾਨ ਸੇਨ ਸੁਣਿਆ ਜਦ ਪੁੱਤ ਮੋਇਆ, ਰਾਗ ਬੋਲਣੋਂ ਬੰਦ ਜ਼ਬਾਨ ਹੋ ਗਈ, ਦਸ਼ਰਥ ਮਹਿਲਾਂ ਤੋਂ ਡਿੱਗ ਕੇ ਕੂਚ ਕੀਤਾ। ਪੁੱਤ ਦਾ ਵਿਛੋੜਾ ਕੀ ਹੁੰਦਾ ਹੈ, ਪਤਾ ਵੀ ਆ ਵੀ ਜਾਣਾ ਹੈ, 14 ਸਾਲਾਂ ਬਾਅਦ ਹੀ ਆ ਜਾਣਾ। ਦਸ਼ਰਥ ਮਹਿਲਾਂ ਤੋਂ ਡਿੱਗ ਕੇ ਕੂਚ ਕੀਤਾ, ਦੂਰ ਨਦਰਾਂ ਤੋਂ, ਦੂਰ ਨਜ਼ਰਾਂ ਤੋਂ ਜਦ ਸੰਤਾਨ ਹੋ ਗਈ, ਮੈਂ ਬਲਿਹਾਰ ਹਾਂ ਕਲਗੀ ਵਾਲਿਆ ਵੇ,
ਆਗਿਆ ਅਕਾਲ ਪੁਰਖ ਦੀ ਮੰਨ ਲਈ। ਕੋਈ ਕਹਿ ਨਾ ਪੁੱਤ ਮਰਵਾਉਣ ਵੇਲੇ ਅੱਖਾਂ ਪੱਟੀ ਗੁਰਾਂ ਨੇ ਅੱਖਾਂ ਤੇ ਬੰਨ ਲਈ ਹੈ। ਉਸ ਵਕਤ ਸਤਿ ਸ੍ਰੀ ਅਕਾਲ ਦੇ ਜਕਾਰੇ ਬੁਲਾਉਂਦੇ ਨੇ, ਹੱਸ ਸ਼ਹੀਦੀ ਪਾ ਗਿਆ। ਜਦ ਲਾਲ ਛੁਟੇਰਾ ਅੱਖਾਂ ਸਾਵੇਂ ਹੋ ਗਿਆ, ਉਹ ਬੇਰਾ ਬੇਰਾ ਉਂਗਲ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ। ਹੱਥ ਬੰਨ ਬੋਲੇ ਸਤਿਗੁਰੂ, ਵਾਹ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ, ਹੁਕਮ ਰਜ਼ਾਈ ਚੱਲਣਾ ਜੋ ਕਰੇ ਚੰਗੇਰਾ। ਤੇ ਸਾਹਿਬ ਨੇ ਇੱਕ ਬਚਨ ਕਿਹਾ ਸੀ, ਪੰਥ ਵਸੇ ਮੈਂ ਉੱਜੜਾ ਮਨ ਚਾਓ ਕਨੇਰਾ, ਮੇਰਾ ਪੰਥ ਵਸਦਾ ਰਹਿ ਸੁਖੀ ਵਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਸਾਡੀ ਖਾਤਰ ਆਪਣੇ ਪੁੱਤ ਕੁਰਬਾਨ ਕੀਤੇ। ਚੌਹਾਂ ਦੀ ਸ਼ਹਾਦਤ ਤੋਂ ਬਾਅਦ ਕਿਸੇ ਨੇ ਸ਼ਿਕਵਾ ਕੀਤਾ ਸੀ, ਪਾਤਸ਼ਾਹ ਬੜਾ ਦੁੱਖ ਹੈ ਪੁੱਤ ਸ਼ਹੀਦ ਹੋ ਗਏ ਨੇ। ਸਾਹਿਬ ਨੇ ਇੱਕ ਬਚਨ ਕਿਹਾ ਸੀ, ਕੀ ਹੋਇਆ ਸੰਤ ਮੋਏ ਕਿਆ ਰੋਈ ਹੈ, ਜੋ ਆਪਣੇ ਗ੍ਰਹਿ ਜਾਏ ਰੋਵੋ ਸਾਕਤ ਵਾਪਰੇ, ਜੋ ਹੱਟ ਹੈ ਹਾਟ ਬਕਾਏ, ਉਹਨਾਂ ਦੇ ਖਾਤਰ ਕਦੀ ਨਾ ਰੋਇਓ ਜਿਹੜਾ ਆਪਣਾ ਅਖੀਰਲਾ ਸਵਾਸ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾ ਗਏ, ਜਿਹੜੇ ਧਰਮ ਦੀ ਖਾਤਰ ਕੁਰਬਾਨ ਹੋ ਗਏ, ਉਹਨਾਂ ਦੀ ਖਾਤਰ ਕਦੀ ਰੋਣਾ ਨਹੀਂ, ਕਦੀ ਝੋਰਾ ਨਹੀਂ ਕਰਨਾ ਰੋਣਾ, ਤੇ ਉਹਨਾਂ ਦੀ ਖਾਤਰ ਰੋਵੋ ਜਿਹੜੇ ਜਿਉਂਦਿਆਂ ਜੀ ਆਪਣੇ ਗੁਰੂ ਤੋਂ ਆਪਣੇ ਧਰਮ ਤੋਂ ਬੇਮੁਖ ਹੋ ਗਏ ਨੇ, ਜਿਹੜੇ ਸਿੱਖੀ ਤੋਂ ਬੇਮੁਖ ਹੋ ਗਏ ਨੇ, ਰੋਣਾ ਤੇ ਉਹਨਾਂ ਦੀ ਖਾਤਰ ਰੋ ਜਿਹੜੇ ਜਿਉਂਦਿਆਂ ਜੀ ਮਰ ਗਏ ਨੇ। ਉਹ ਤਾਂ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚੱਲੇ ਵਾਲੀ ਅਵਸਥਾ ਕਰ ਗਏ ਨੇ। ਮੈਂ ਦੋ ਨੁਕਤੇ ਕਹਿ ਕੇ ਫਤਿਹ ਨਾਲ ਸਾਂਝ ਪਾਉਣੀ ਹੈ, ਪੰਜ ਕੁ ਮਿੰਟ ਭਾਈ ਸਾਹਿਬ ਨੇ 10 ਮਿੰਟ ਵਧਾ ਦਿੱਤੇ ਸੀ, ਉਹ 'ਚੋਂ 5 ਮਿੰਟ ਰਹਿ ਗਏ ਨੇ। ਬਹੁਤ ਹੀ ਸਤਿਕਾਰਯੋਗ ਜੱਥਾ ਭਾਈ ਸਤਪਾਲ ਸਿੰਘ ਜੀ ਦਿੱਲੀ ਵਾਲੇ, ਜਿਨ੍ਹਾਂ ਨੇ ਰਾਤ ਬੜਾ ਰਸ ਭਿੰਨਾ ਕੀਰਤਨ ਕਰਕੇ ਆਪ ਸੰਗਤ ਨੂੰ ਨਿਹਾਲ ਕੀਤਾ ਹੈ, ਉਹ ਬੜੇ ਪਿਆਰ ਨਾਲ ਗੁਰਬਾਣੀ ਕੀਰਤਨ ਨਾਲ ਜੋੜਨਗੇ। ਮੈਂ ਦੋ ਨੁਕਤੇ ਤੁਹਾਡੇ ਨਾਲ ਸਾਂਝੇ ਕਰਕੇ ਫਤਿਹ ਵੱਲ ਵਧਾਂਗਾ। ਇੱਧਰ ਸ਼ਾਮਾਂ ਪਈਆਂ, ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ, ਤੇ ਸ਼ਾਮਾਂ ਦੇ ਵਕਤ ਸਿੱਖਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਕਰਤਾਰ ਸਿੰਘ ਬਲੱਗਣ ਦੀ ਕਵਿਤਾ ਕਦੀ ਪੂਰੀ ਪੜਿਓ, ਹੌਲੀ ਹੌਲੀ ਸਰਕਾਰ ਨੇ ਗੜੀ ਵਿੱਚੋਂ ਦੇ ਕੇ ਥਾਪੜਾ ਸਿੰਘ ਸਰਦਾਰ ਟੋਰੇ, ਵਿਹਲਾ ਹੋ ਗਿਆ ਜੱਥਾ ਜਾਂ ਜੱਥੇ ਵਿੱਚੋਂ ਇੱਕ ਇੱਕ ਕਰਕੇ ਜੱਥੇਦਾਰ ਟੋਰੇ, ਅਰਦਲ ਵਿੱਚ ਬਸ 5 ਕੁ ਸਿੰਘ ਰਹਿ ਗਏ, ਬਾਕੀ ਚੋਣਵੇਂ ਸਿਪਾਹ ਸਲਾਰ ਟੋਰੇ, ਪੈ ਗਈ ਸੋਚ ਜਾਂ ਸਿੰਘਾਂ ਨੂੰ ਪਾਤਸ਼ਾਹ ਨੇ ਵਾਰੀ ਨਾਲ ਅਜੀਤ ਤੇ ਜੁਝਾਰ ਟੇਰੇ ਟੋਰੇ, ਸਿੰਘਾਂ ਸੋਚਿਆ ਪਿਆ ਹਨੇਰ ਭਾਵੇਂ ਵਹਿੰਦਿਆਂ ਵਹਿੰਦਿਆਂ ਚੰਨ ਨਾ ਚਾੜ ਬਈਏ, ਆਈ ਖਿਜਾਂ ਤੇ ਕਿਤੇ ਬਹਾਰ ਆਈ, ਮੁੱਢੋ ਬਾਗ ਨਾ ਕਿਤੇ ਉਜਾੜ ਬਈਏ, ਕਿਉਂਕਿ ਪਾਤਸ਼ਾਹ ਖੁਦ ਅਗਲੇ ਦਿਨ ਜੰਗ ਤੇ ਜਾਣ ਦੀ ਤਿਆਰੀ ਕਰੀ ਬੈਠੇ ਸਨ। ਜਾ ਕੇ ਕੋਲ ਹਜ਼ੂਰ ਦੇ ਕਹਿਣ ਲੱਗੇ, ਦਾਤਾ ਵਕਤ ਸੰਭਾਲਣਾ ਚਾਹੀਦਾ ਹੈ, ਸੂਰਬੀਰ ਜੀਓ ਨੀਤੀਵਾਨ ਬਣ ਕੇ ਔਖੀ ਘੜੀ ਨੂੰ ਟਾਲਣਾ ਚਾਹੀਦਾ ਹੈ, ਅੰਗਪਾਲ ਜੀਓ ਸਾਡੀ ਬੇਨਤੀ ਅੰਗ ਸਿੱਖੀ ਦਾ ਪਾਲਣਾ ਚਾਹੀਦਾ ਹੈ, ਇਹੋ ਰਾਏ ਹੈ ਸਾਰੇ ਸੇਵਕਾਂ ਦੀ, ਮੋਇਆ ਪੰਥ ਜਵਾਲਣਾ ਚਾਹੀਦਾ ਹੈ। ਪਾਤਸ਼ਾਹ ਤੁਹਾਡੇ ਅੱਗੇ ਬੇਨਤੀ ਹੈ ਕਿ ਅੰਮ੍ਰਿਤ ਵੇਲਾ ਹੋਣ ਤੱਕ ਰਾਤੋ ਰਾਤ ਤੁਸੀਂ ਇਸ ਗੜੀ ਨੂੰ ਛੱਡ ਕੇ ਚਲੇ ਜਾਓ। ਤੇ ਪਾਤਸ਼ਾਹ ਨੇ ਇਹ ਗੱਲ ਸੁਣ ਕੇ ਕਿ ਮੈਂ ਗੜੀ ਨੂੰ ਛੱਡ ਕੇ ਚਲੇ ਜਾਵਾਂ, ਰੋਸ ਦੇ ਵਿੱਚ ਆ ਕੇ ਕਹਿੰਦੇ ਨੇ ਕਿਹੜਾ ਸਿੱਖ ਸਰਦਾਰ ਬੋਲਦਾ, ਤੁਸੀਂ ਸੋਚਦੇ ਹੋ ਕਿ ਇਹ ਗੁਰੂ ਗੋਬਿੰਦ ਸਿੰਘ ਗੜੀ ਨੂੰ ਛੱਡ ਕੇ ਜਿੰਨਾ ਮੌਤ ਤੀਕਰ ਮੇਰਾ ਸਾਥ ਦਿੱਤਾ ਕਿ ਪੁੱਤ ਮਰਵਾ ਕੇ ਨੱਠ ਜਾਵਾਂ, ਅੰਮ੍ਰਿਤ ਦੇ ਕੇ ਜਿਨ੍ਹਾਂ ਨੂੰ ਅਮਰ ਕੀਤਾ ਕਿ ਉਹ ਪੁੱਤ ਮਰਵਾ ਕੇ ਨੱਠ ਜਾਵਾਂ, ਤੁਸੀਂ ਸੋਚਦੇ ਹੋ ਕਿ ਗੁਰੂ ਗੋਬਿੰਦ ਸਿੰਘ ਇੱਦਾਂ ਗੜੀ ਨੂੰ ਛੱਡ ਜਾਏਗਾ, ਵੇਲਾ ਵਕਤ ਪਛਾਣਦੇ ਹੋ ਪਏ ਭਾਵੇਂ, ਪਰ ਦਸ਼ਮੇਸ਼ ਨੂੰ ਤੁਸੀਂ ਜਾਣਦੇ ਨਹੀਂ। ਜਦੋਂ ਪਾਤਸ਼ਾਹ ਨੇ ਜਾਣ ਤੋਂ ਇਨਕਾਰ ਕੀਤਾ ਨਾ, ਸਾਧ ਸੰਗਤ ਇਹ ਹੈ ਸਾਡਾ ਪੰਚ ਪ੍ਰਵਾਨ ਪੰਚ ਪ੍ਰਧਾਨ ਸਿਸਟਮ, ਜਿਹਨੂੰ ਅੱਜ ਦੇ ਕਈ ਲੋਕ ਉਂਗਲਾਂ ਕਰਨ ਲੱਗ ਪਏ ਨੇ ਤੇ ਕਿੰਤੂ ਕਰਨ ਲੱਗ ਪਏ, ਇਹ ਹੈ ਸਾਡੀ ਪੰਥ ਦੀ ਅਮਾਨਤ ਜਿਹਨੂੰ ਪਾਤਸ਼ਾਹ ਤਿਆਰ ਕਰ ਗਏ। ਜਦੋਂ ਇਨਕਾਰ ਕੀਤਾ ਤੇ ਉਸ ਵਕਤ ਸਿੱਖ ਪਹਿਲਾਂ ਤੇ ਬੇਨਤੀ ਕਰਦੇ ਨੇ ਗੜੀ ਛੱਡ ਜਾਓ, ਪਾਤਸ਼ਾਹ ਪੁੱਤਰਾਂ ਵਾਲੀ ਵੀ ਕਿਹਾ ਸੀ ਬਚਾ ਕੇ ਲੈ ਜਾਓ, ਤੁਸੀਂ ਨਹੀਂ ਮੰਨੇ ਹੁਣੀ ਛੱਡ ਜਾਓ, ਸਾਡੇ ਜਿਹੇ ਲੱਖਾਂ ਪੈਦਾ ਕਰੇਗਾ ਤੂੰ, ਪਾਸਾ ਅਸਾਂ ਕੋਈ ਜਗਤ ਦਾ ਥੰਮਣਾ ਨਹੀਂ, ਜੇ ਤੂੰ ਨਾ ਰਿਹਾ ਦਸ਼ਮੇਸ਼ ਦੁੱਲੇ ਗੋਬਿੰਦ ਸਿੰਘ ਮੁੜ ਕੇ ਜੰਮਣਾ ਨਹੀਂ। ਪਰ ਜਦੋਂ ਸਤਿਗੁਰੂ ਨਾ ਮੰਨੇ ਕਿ ਮੈਂ ਜਾਵਾਂਗਾ ਨਹੀਂ, ਤੇ ਉਦੋਂ ਸਿੱਖਾਂ ਨੇ ਹੁਣ ਬੇਨਤੀ ਕਰਨ ਦੀ ਥਾਂ 10 ਕੁ ਸਿੰਘਾਂ ਦੇ ਵਿੱਚੋਂ 5 ਸਿੱਖ 5 ਪਿਆਰਿਆਂ ਦੇ ਰੂਪ ਵਿੱਚ ਸਾਹਮਣੇ ਆਏ। ਪਹਿਲਾਂ ਗੁਰੂ ਗੁਰੂ ਕਰਕੇ ਬੇਨਤੀ ਕਰ ਰਹੇ ਨੇ, ਗੁਰੂ ਪਾਤਸ਼ਾਹ ਕਹਿ ਕੇ ਬੇਨਤੀ ਕਰ ਰਹੇ, ਹੁਣ ਗੁਰੂ ਸ਼ਬਦ ਨਹੀਂ ਵਰਤਿਆ। ਸਿੱਖ ਨਾਲ ਜਦੋਂ ਜਕਲੰਬ ਦੇ ਬੋਲ ਉੱਠੇ, ਹੁਣ ਕੁਝ ਸੁਣਨ ਸੁਣਾਉਣ ਦੀ ਆਗਿਆ ਨਹੀਂ, ਗੋਬਿੰਦ ਸਿੰਘ ਤੈਨੂੰ ਪੰਥ ਹੁਕਮ ਦੇਂਦਾ, ਇੱਥੇ ਘੜੀ ਲੰਘਾਉਣ ਦੀ ਆਗਿਆ ਨਹੀਂ, ਹੁਕਮ ਦਿੱਤਾ ਪਾਤਸ਼ਾਹ ਨੇ, ਤੂੰ ਹੈ ਗੁਰੂ ਤੇ ਖਾਲਸਾ ਗੁਰੂ ਤੇਰਾ,
ਉਹਦਾ ਹੁਕਮ ਪਰਤਾਣ ਦੀ ਆਗਿਆ ਨਹੀਂ, ਤੇਰੀ ਜਾਨ ਅਮਾਨਤ ਹੈ ਖਾਲਸੇ ਦੀ, ਉਹਨੂੰ ਐਵੇਂ ਅਜਾਈ ਗਵਾਉਣ ਦੀ ਆਗਿਆ ਨਹੀਂ, ਤੇਰੀ ਜਾਨ ਅਮਾਨਤ ਹੈ ਖਾਲਸੇ ਦੀ। ਹੁਣ ਉਸ ਵਕਤ ਹੁਕਮ ਗੁਰੂ ਦਾ ਸੀ, ਇਸ ਪੰਥ ਨੂੰ ਗੁਰੂ ਸਾਹਿਬ ਆਪ ਹੀ ਕਹਿ ਕੇ ਸੀ ਕਿ ਪਹਿਲਾਂ ਤੁਸੀਂ ਚੇਲਾ ਸੀ ਮੈਂ ਗੁਰੂ, ਹੁਣ ਮੈਂ ਗੁਰੂ ਚੇਲੇ ਦਾ ਭੇਟ ਕੇ ਪੰਥ ਨੂੰ ਸਮਝਦਾ ਪੰਥ ਕੀ ਹੈ। ਵੱਖਰੀ ਗੱਲ, ਕੇਵਲ ਪੰਜ ਹੀ ਨਹੀਂ, ਜਿਹੜੇ ਜਣੇ ਖਣੇ ਉੱਠ ਜਾਣ ਉਹ ਵੀ ਪੰਜ ਨਹੀਂ, ਪੰਥ ਹੁੰਦੇ ਇਹ ਕੌਮ ਦੇ ਵਿੱਚ। ਉਹ ਪੰਥ ਗੁਰਬਾਣੀ ਦੀ ਸੋਚ ਸਿਧਾਂਤ ਬਾਣੀ ਬਾਣੇ ਵਾਲਾ ਜੀਵਨ ਜਿਉਣ ਵਾਲੇ ਜਦੋਂ ਪੰਜ ਖੜ ਜਾਣ, ਅਸੀਂ ਪੰਜਾਂ ਨੂੰ ਪਰਮੇਸ਼ਰ ਦਾ ਰੂਪ ਜਾਣ ਕੇ ਸਤਿਕਾਰ ਕਰਦੇ ਹਾਂ। ਉਹ ਸਿਸਟਮ ਦੀ ਮਹਾਨਤਾ ਗੁਰੂ ਸਾਹਿਬ ਨੇ ਉਸ ਚਮਕੌੜ ਦੀ ਗੜੀ 'ਚ ਪ੍ਰਵਾਨ ਕੀਤੀ। ਅੱਜ ਜਣਾ ਖਣਾ ਉਸ 'ਤੇ ਉਂਗਲ ਕਰਦਾ ਹੈ ਅਤੇ ਪੰਥ ਨੂੰ ਖੇਰੂ ਖੇਰੂ ਕਰੀ ਜਾ ਰਿਹਾ। ਧਿਆਨ ਦੇਣਾ, ਮੇਰੇ ਪਾਤਸ਼ਾਹ ਚੱਲੇ ਕਹਿੰਦੇ ਤਾੜੀ ਮਾਰ ਕੇ ਜਾਵਾਂਗਾ, ਨੁਕਤਾ ਕਹਿ ਕੇ ਮੈਂ ਭਾਈ ਸਾਹਿਬ ਫਤਿਹ ਬੁਲਾਉਣ ਲੱਗਾ। ਸੰਗਤ ਜੀ ਸਾਰੇ ਧਿਆਨ ਦਿਓ, ਜਦੋਂ ਪਾਤਸ਼ਾਹ ਗੜੀ 'ਚੋਂ ਨਿਕਲੇ ਨਾ, ਦੇਖੋ ਇਤਿਹਾਸਿਕ ਪੱਖ ਮੈਂ ਸਾਰੇ ਨਹੀਂ ਸਾਂਝੇ ਕਰਨੇ, ਆਹ ਚੀਜ਼ ਚੇਤੇ ਰੱਖੋ, ਤਿੰਨ ਸਿੱਖ ਨਾਲ ਗਏ ਨੇ ਸੰਗਤ ਜੀ। ਕਿਹੜੇ ਕਿਹੜੇ? ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ। ਸੋਚਣ ਵਾਲੀ ਗੱਲ ਹੈ, ਜੇ ਤਿੰਨਾਂ ਨੂੰ ਖੜ ਸਕਦੇ ਨੇ ਸਿੱਖਾਂ ਨੂੰ, ਤੇ ਦੋ ਪੁੱਤ ਵੀ ਬਚਾ ਕੇ ਖੜ ਸਕਦੇ ਸਨ। ਜੇ ਤਿੰਨ ਸਿੱਖ ਗੜੀ 'ਚੋਂ ਸਹੀ ਸਲਾਮਤ ਨਿਕਲ ਸਕਦੇ ਹੈ ਤੇ ਦੋ ਪੁੱਤ ਵੀ ਬਚਾ ਕੇ ਖੜ ਸਕਦੇ ਸੀ। ਪਰ ਪਾਤਸ਼ਾਹ ਨੇ ਪੁੱਤਾਂ ਤੇ ਸਿੱਖਾਂ 'ਚ ਫਰਕ ਨਹੀਂ ਜਾਣਿਆ। ਪਰ ਜਦੋਂ ਨਿਕਲੇ ਨੇ, ਗੜੀ ਦਾ ਇੱਕੋ ਦਰਵਾਜ਼ਾ ਸੀ ਜਿੱਥੋਂ ਨਿਕਲ ਕੇ ਸਿੰਘ ਸ਼ਹੀਦ ਹੋਏ ਨੇ, ਸਾਹਿਬਜ਼ਾਦੇ ਸ਼ਹੀਦ ਹੋਏ। ਤੇ ਜਦੋਂ ਨਿਕਲੇ ਨੇ ਨਾ, ਰਸਤੇ ਦੇ ਵਿੱਚ ਕਵੀਆਂ ਨੇ ਕੁਝ ਪੱਖ ਨਿਕਲੇ, ਭਾਵੇਂ ਸਾਹਿਬਜ਼ਾਦਿਆਂ ਦੇ ਸਰੀਰ ਖੇਰੂ ਖੇਰੀ, ਪਰ ਆਪਣੇ ਦੇ ਸਰੀਰ ਦਾ ਹਿੱਸਾ ਵੀ ਪਛਾਣਿਆ ਜਾਂਦਾ ਹੈ। ਕਹਿੰਦੇ ਨਿਕਲੇ ਤੇ ਸਾਹਿਬਜ਼ਾਦਾ ਉਹਨਾਂ ਦੇ ਸਰੀਰ ਦਾ ਕੁਝ ਹਿੱਸਾ ਦੇਖਿਆ, ਭਾਵੇਂ ਸਰੀਰ ਦੀ ਦੁਰਦਸ਼ਾ ਕੀਤੀ ਜਲਮਾ। ਪਰ ਭਾਈ ਦਇਆ ਸਿੰਘ ਕਹਿੰਦੇ ਕਮਰ ਕੱਸਾ ਖੋਲਿਆ ਤੇ ਪਾਤਸ਼ਾਹ ਕਹਿੰਦੇ ਕੀ ਕਰਨ ਲੱਗੇ ਹੋ? ਕਹਿੰਦੇ ਸਾਹਿਬਜ਼ਾਦਿਆਂ ਦੇ ਉੱਪਰ ਕਫਨ ਦੇ ਰੂਪ ਵਿੱਚ ਪਾਉਣ ਲੱਗਾ। ਤੇ ਪਾਤਸ਼ਾਹ ਕਹਿੰਦੇ ਕਿਹਦੇ ਕਿਹਦੇ ਤੇ ਪਾਓਗੇ? ਸੋਚਿਆ, ਦੋਵਾਂ ਦੀ ਗੱਲ ਕਰਦੇ ਨੇ, ਕਹਿੰਦੇ ਦੋ ਹਿੱਸੇ ਕਰਕੇ ਦੋਵਾਂ ਤੇ ਪਾ ਦਿਆਂਗਾ। ਕਹਿੰਦੇ ਨਹੀਂ ਭਾਈ, ਸ਼ਹੀਦਾਂ ਦੇ ਮੁੱਖ ਤੇ ਕਫਨ ਪੜਦਾ ਸ਼ੋਭਦਾ ਨਹੀਂ। ਇੱਕ ਸਵਾਲ ਕੀਤਾ ਪਾਤਸ਼ਾਹ ਦੇ ਅੱਗੇ ਭਾਈ ਦਇਆ ਸਿੰਘ ਨੇ, ਪਾਤਸ਼ਾਹ ਮੈਨੂੰ ਮਨਾ ਕਰਦੇ ਹੋ ਨਾ ਕਿ ਪੁੱਤਾਂ ਤੇ ਕਫਨ ਨਾ ਪਾਓ, ਮੈਨੂੰ ਇਹ ਦੱਸੋ ਤੁਹਾਡੇ ਤੀਰਾਂ ਨੂੰ ਸੋਨਾ ਭਲਾ ਕਿਉਂ ਲੱਗਾ ਹੁੰਦਾ ਸੀ? ਤੁਹਾਨੂੰ ਪਤਾ ਜਦੋਂ ਅਨੰਦਪੁਰ ਤੀਰ ਕਮਾਨ ਬਣਾਉਣ ਵਾਲੇ ਆਏ ਤੇ ਸਾਹਿਬ ਕਹਿੰਦੇ ਮੇਰੇ ਸੋਨੇ ਤੀਰਾਂ ਨੂੰ ਸੋਨਾ ਲਾ ਦਿਓ, ਤੇ ਅੱਗੋਂ ਬਣਾਉਣ ਵਾਲੇ ਕਹਿੰਦੇ ਪਾਤਸ਼ਾਹ ਜਿੰਨੇ ਰਾਜੇ ਮਹਾਰਾਜੇ ਹੋਏ ਉਹ ਤੇ ਧਨੁੱਖ ਨੂੰ ਸੋਨਾ ਲਵਾਉਂਦੇ ਆ, ਤੁਸੀਂ ਤੀਰ ਨੂੰ? ਕਿਉਂਕਿ ਤੀਰ ਚਲਾਓਗੇ ਜਲਮ ਦੇ ਵੱਜਣਾ ਹੈ, ਧਨੁੱਖ ਤੇ ਤੁਹਾਡੇ ਕੋਲ ਰਹਿ ਜਾਣਾ ਹੈ, ਤੁਸੀਂ ਤੀਰ ਨੂੰ ਸੋਨਾ ਨਹੀਂ ਧਨੁੱਖ ਨੂੰ ਲਵਾਓ, ਕੈਸੇ ਬਾਦਸ਼ਾਹ ਹੋ ਤੁਸੀਂ? ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਇਕੱਲਾ ਬਾਦਸ਼ਾਹ ਨਹੀਂ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਹੈ, ਜਿਹਨੇ ਮਾਂ ਗੁਜਰੀ ਦੀ ਅਸਨੀਸ ਨਾਲ ਸੋਨੇ ਮਿੱਟੀ 'ਚ ਫਰਕ ਨਹੀਂ ਜਾਣਿਆ। ਜਿਹੜਾ ਬਚਪਨ 'ਚ ਸੋਨੇ ਦੇ ਕੰਗਣ ਵਗਾ ਕੇ ਸੁੱਟ ਸਕਦਾ ਹੈ, ਉਹਨੂੰ ਤੀਰਾਂ ਦੇ ਵਿੱਚ ਸੋਨਾ ਜਾਂਦਾ ਕੋਈ ਦਰਦ ਨਹੀਂ। ਕਹਿੰਦੇ ਤੀਰ ਤੁਹਾਡੇ ਕੋਲ ਨਹੀਂ ਰਹਿਣੇ ਜ਼ਾਲਮ 'ਚੋਂ ਵੱਜਣੇ। ਕਹਿੰਦੇ ਪਹਿਲੀ ਗੱਲ ਤਾਂ ਮੇਰੀ ਨਜ਼ਰਾਂ 'ਚ ਕੋਈ ਜ਼ਾਲਮ ਹੈ ਨਹੀਂ, ਚੜ ਕੇ ਆਏਗਾ ਮੈਨੂੰ ਤੀਰ ਚਲਾਉਣਾ ਪਿਆ, ਮੇਰੇ ਤੀਰ ਨਾਲ ਕੋਈ ਜ਼ਖਮੀ ਹੋ ਜਾਏ ਤੇ ਲੱਗੇ ਸੋਨੇ ਨਾਲ ਉਹ ਆਪਣਾ ਇਲਾਜ ਕਰਾ ਲਏ, ਪਰ ਜੇ ਕਿਸੇ ਦੀ ਮੌਤ ਹੋ ਜਾਏ ਤੇ ਆਪਣੇ ਕਫਨ ਤੇ ਅੰਤਮ ਕਿਰਿਆ ਦਾ ਪ੍ਰਬੰਧ ਉਸ ਸੋਨੇ ਨਾਲ ਕਰ ਲਏ। ਤੇ ਭਾਈ ਦਇਆ ਸਿੰਘ ਕਹਿੰਦੇ ਪਾਤਸ਼ਾਹ ਤੂੰ ਤੇ ਦੁਸ਼ਮਣ ਦੇ ਪੁੱਤਾਂ ਦੇ ਵੀ ਕਫਨਾਂ ਦਾ ਪ੍ਰਬੰਧ ਕਰਦਾ ਰਿਹਾ, ਤੇਰੇ ਪੁੱਤ ਕਫਨੋਂ ਬਗੈਰ ਜਾਣਗੇ? ਉਦੋਂ ਸਾਹਿਬ ਨੇ ਗੱਲ ਕਹੀ, ਕਵੀ ਲਿਖਦਾ, ਸੁਣਕਰ ਬਾਤ ਗੁਰੂ ਜੀ ਬੋਲੇ, ਕਹਿਣ ਲੱਗੇ ਸੁਣ ਗੁਰਸਿੱਖਾ, ਧਰਮ ਕੀ ਰਾਹ ਪਰ ਜੋ ਹੈ ਚਲਤੇ ਨਹੀਂ, ਕਫਨ ਕਿਸਮਤ ਮੇਂ ਲਿਖਾ, ਸ਼ਹੀਦ ਕੇ ਮੁਖ ਪਰ ਕਫਨ ਯਾ ਪੜਦਾ, ਇਹ ਸ਼ਹਾਦਤ ਕਾ ਦਸਤੂਰ ਨਹੀਂ ਹੈ, ਕੇਵਲ ਮੇਰਾ ਬੇਟਾ ਕਫਨ ਮੇਂ ਲੇਟੇ, ਯੇ ਮੁਝਕੋ ਮਨਜੂਰ ਨਹੀਂ। ਔਰ ਵੀ ਕਿਤਨੇ ਲਾਲ ਹੈ ਮੇਰੇ, ਜਿਨ੍ਹੋਂ ਨੇ ਯਹਾਂ ਸ਼ਹੀਦੀ ਪਾਈ, ਪੁਰਜਾ ਪੁਰਜਾ ਕੱਟ ਮਰੇ, ਪਰ ਨਾ ਦੁਸ਼ਮਣ ਕੋ ਪਿੱਠ ਦਿਖਲਾਈ, ਫਿਰ ਏਕ ਕੇ ਸਾਥ ਪਿਆਰ ਜਤਲਾਨਾ, ਇਹ ਕਹੀਂ ਕਾ ਇਨਸਾਫ ਨਹੀਂ ਹੈ, ਬੇਟੇ ਬੇਟੇ ਮੇਂ ਜੋ ਫਰਕ ਸਮਝੇ, ਐਸਾ ਵੀ ਕੋਈ ਬਾਪ ਨਹੀਂ ਹੈ। ਸਮਾਂ ਸਮਾਪਤ ਹੈ ਪਰ ਇਤਿਹਾਸ ਬੜਾ ਲੰਬੇਰਾ ਹੈ, ਬਸ ਇੰਨਾ ਕੁ ਵਾਚ ਲਿਆ ਜੇ ਉਸ ਪਾਤਸ਼ਾਹ ਨੇ ਪੁੱਤਰਾਂ ਤੇ ਸਿੱਖਾਂ ਵਿੱਚ ਅੰਤਰ ਨਹੀਂ ਜਾਣਿਆ। ਇਹ ਕਹਿਤਾ ਸੀ ਇਨ ਪੁੱਤਰਨ ਕੇ ਸੀਸ ਪਰ, ਵਾਰ ਦੀਏ ਸੁੱਤ ਚਾਰ ਚਾਰ ਮੂਏ ਤੋਂ ਕਿਆ ਹੁਆ। ਆ ਸ਼ਹੀਦੀ ਯਾਦ ਲੰਗਰ ਛਕਣ ਵਾਸਤੇ ਨਹੀਂ ਮਨਾਈ ਜਾ ਰਹੀ, ਇਹ ਸ਼ਹੀਦੀ ਹਫਤੇ ਦੇ ਵਿੱਚ ਕੇਵਲ ਇੱਕ ਦੂਜੇ ਨੂੰ ਵੇਖਣ ਵਾਸਤੇ ਨਹੀਂ ਆਉਣਾ।
ਸ਼ਹੀਦੀ ਦਿਨਾਂ 'ਚ ਇਹਨਾਂ ਇਸ ਹਫ਼ਤੇ ਦੇ ਵਿੱਚ ਰੋਜ਼ ਪੜਚੋਲਣਾ ਕਿ ਪਾਤਸ਼ਾਹ ਨੇ ਪੁੱਤਾਂ ਤੇ ਸਿੱਖਾਂ ਵਿੱਚ ਫਰਕ ਨਹੀਂ ਸੀ ਜਾਣਿਆ, ਕੀ ਮੈਂ ਤੁਰਦਾ ਹੋਇਆ ਹੋਵਾਂ ਤੇ ਬਾਜ਼ਾਰ ਵਿੱਚ ਮੇਰੇ ਤੁਰਦੇ ਨੂੰ ਵੇਖ ਕੇ ਕੋਈ ਕਹੇਗਾ ਇਹ ਗੁਰੂ ਗੋਬਿੰਦ ਸਿੰਘ ਦਾ ਪੁੱਤ ਹੈ? ਧੀਆਂ ਮਾਣ ਨਾਲ ਕਹਿ ਸਕਦੀਆਂ ਨੇ ਕਿ ਸਾਨੂੰ ਵੇਖ ਕੇ ਕੋਈ ਆਖੇ ਮੈਂ ਗੁਰੂ ਗੋਬਿੰਦ ਸਿੰਘ ਦੀ ਧੀ ਹਾਂ? ਬਸ ਸਵੈ ਪੜਚੋਲ ਕਰ ਲਿਓ ਕਿ ਸਾਡੇ ਚਿਹਰਿਆਂ 'ਚੋਂ, ਸਾਡੇ ਸਰੂਪ 'ਚੋਂ, ਸਾਡੇ ਪਰਿਵਾਰ 'ਚੋਂ ਕਿ ਸਿੱਖੀ ਦੇ ਕਿਰਦਾਰ ਦੀ ਉਹ ਝਲਕ ਪੈਂਦੀ ਹੈ ਜਿਹਨਾਂ ਨੂੰ ਵੇਖ ਕੇ ਕਿਹਾ ਸੀ ਇਨ ਪੁੱਤਰਨ ਕੇ ਸੀਸ ਪਰਿਵਾਰ ਦੀਏ। ਸੁੱਤਚਾਰ ਆ ਸਵੈ ਪੜਚੋਲ ਕਰ ਲਈਏ। 20ਵੀਂ ਸਦੀ ਦੇ ਮਹਾਨ ਸੰਤ ਜਰਨੈਲ ਭਿੰਡਰਾਂ ਵਾਲੇ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੀ ਗੱਲ ਕਹਿ ਕੇ ਮੈਂ ਸਮਾਪਤੀ ਕਰਾਂ। ਉਹ ਕਹਿੰਦੇ ਸੀ ਜਿਹੜੇ ਪੁੱਤ ਦੀ ਸ਼ਕਲ ਆਪਣੇ ਪਿਓ ਨਾਲ ਨਾ ਮਿਲਦੀ ਹੋਵੇ ਨਾ, ਉਹਨੂੰ ਦੁਨੀਆ ਕੀ ਆਖਦੀ ਹੈ ਤੁਸੀਂ ਆਪ ਸੋਚ ਲਵੋ। ਤੇ ਸਾਡਾ ਪਿਤਾ ਹੋਵੇ ਗੁਰੂ ਗੋਬਿੰਦ ਸਿੰਘ ਦਾ ਤੇ ਲੋਕ ਸਾਡੇ ਵੱਲ ਵੇਖ ਕੇ ਇਹ ਮਾਣ ਨਾਲ ਕਹਿ ਸਕਦੇ ਨੇ ਆਹ ਗੁਰੂ ਗੋਬਿੰਦ ਸਿੰਘ ਦਾ ਪੁੱਤ ਤੇ ਆਹ ਗੁਰੂ ਗੋਬਿੰਦ ਸਿੰਘ ਦੀ ਧੀ। ਸੋ ਕਿਹੜੇ ਕਿਹੜੇ ਉਪਕਾਰਾਂ ਦੀ ਗੱਲ ਕਰੀਏ, ਸਵੈ ਪੜਚੋਲ ਵਾਸਤੇ ਸ਼ਹੀਦੀ ਹਫ਼ਤਾ ਮਨਾ ਰਹੇ ਹਾਂ। ਬਸ ਏਕ ਹਿੰਦ ਮੈਂ ਤੀਰਥ ਹੈ ਯਾਤਰਾ ਕੇ ਲਈ, ਯਾਤਰਾ ਵਾਸਤੇ ਤੁਸੀਂ ਬੜੇ ਤੀਰਥਾਂ ਤੇ ਜਾਂਦੇ ਹੋ, ਜਾਓ ਮੁਬਾਰਕ ਹੈ। ਧਾਰਮਿਕ ਸਥਾਨਾਂ ਤੇ ਜਾਓ, ਵੀਰ ਕਹਿੰਦੇ ਮੈਂ ਇੰਨੀ ਵਾਰੀ ਫਲਾਣੇ ਥਾਂ ਗਿਆ, ਇੰਨੀ ਵਾਰੀ ਫਲਾਣੀ ਥਾਂ ਤੇ ਗਿਆ, ਬੜੇ ਤੀਰਥਾਂ ਤੇ ਘੁੰਮੇ ਹੋਗੇ। ਜੇ ਚਮਕੌਰ ਸਾਹਿਬ ਤੇ ਸਰਹੰਦ ਦੇ ਠੰਡੇ ਬੁਰਜ ਤੇ ਆਪਣੇ ਬੱਚਿਆਂ ਨੂੰ ਨਹੀਂ ਨਾ ਲੈ ਕੇ ਗਏ, ਉਹ ਦੀਵਾਰਾਂ ਤੱਕ ਨਾ ਲੈ ਕੇ ਗਏ, ਤੇ ਸੱਚ ਜਾਣਿਓ ਕਿਸੇ ਤੀਰਥ ਤੇ ਨਹੀਂ ਗਏ, ਬਾਕੀ ਘੁੰਮ ਫਿਰ ਕੇ ਆ ਗਏ। ਉਹ ਅਸਲੀ ਤੀਰਥ ਤਾਂ ਉਹੀ ਹੈ ਆਪਣੇ ਬੱਚਿਆਂ ਨੂੰ ਮੌਕਾ ਲੈ ਮਾਣ ਕੇ ਉਹਨਾਂ ਥਾਵਾਂ ਦੇ ਦਰਸ਼ਨ ਕਰਾਓ। ਤੇ ਜਿੰਨੀ ਦੇਰ ਤੱਕ ਸਿੱਖ ਕੌਮ ਕੋਲ ਚਮਕੌਰ ਦੀ ਧਰਤੀ ਦਾ ਇਤਿਹਾਸ ਹੈ ਤੇ ਸਰਹੰਦ ਦੀਆਂ ਦੀਵਾਰਾਂ ਤੇ ਠੰਡਾ ਬੁਰਜ, ਜਦ ਤੱਕ ਇਹ ਸਿੱਖ ਕੌਮ ਕੋਲ ਹੈ, ਦੁਨੀਆ ਦੀ ਕੋਈ ਤਾਕਤ ਸਿੱਖ ਕੌਮ ਨੂੰ ਖਤਮ ਨਹੀਂ ਜੇ ਕਰ ਸਕਦੀ। ਇਸ ਕਰਕੇ ਇਸ ਹਫ਼ਤੇ ਵਿੱਚ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗੁਰੂ ਕੀ ਗੋਦ ਵਿੱਚ ਆਓ, ਬੱਚੇ ਬੱਚੇ ਨੂੰ ਉਹ ਵਾਰ ਵਾਰ ਰਿਪੀਟ ਕਰਕੇ ਇਤਿਹਾਸ ਸੁਣਾਓ ਤੇ ਜਿਸ ਕੁੱਲ ਕੌਮ ਦੇਸ਼ ਕੇ ਬੱਚੇ ਦੇ ਸਕਤੇ ਹੋ ਯੂੰ ਬਲੀਦਾਨ, ਉਸਕਾ ਵਰਤਮਾਨ ਕੁਛ ਵੀ ਹੋ ਭਵਿੱਖ ਹੈ ਬੜਾ ਮਹਾਨ। ਅੱਜ ਸਾਡੇ ਬੱਚੇ ਇਸ ਇਤਿਹਾਸ ਨਾਲ ਜੁੜ ਗਏ ਤੇ ਫਿਰ ਸਾਨੂੰ ਸਿੱਖੀ ਦੀ ਉੱਪਰ ਪੈ ਰਹੇ ਹਮਲਿਆਂ ਤੇ ਚਿੰਤਤ ਹੋਣ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਸਤਿਗੁਰੂ ਰਹਿਮਤ ਕਰਨ, ਧੰਨ ਗੁਰੂ ਕਲਗੀਧਰ ਪਾਤਸ਼ਾਹ ਰਹਿਮਤ ਕਰਨ, ਸਾਡੀ ਸਾਰਿਆਂ ਦੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜਾਏ, ਭੁੱਲ ਚੁੱਕ ਦੀ ਖਿਮਾ। ਸਾਰੀ ਸੰਗਤ ਤੇ ਪ੍ਰਬੰਧਕਾਂ ਦਾ ਧੰਨਵਾਦ ਹੈ। ਵੀਰ ਬਰਜਿੰਦਰਪਾਲ ਸਿੰਘ ਜੀ ਬਹੁਤ ਸੋਹਣੀ ਸਟੇਜ ਦੀ ਸੇਵਾ ਕਰਦੇ ਨੇ, ਸ਼ਿੰਗਾਰ ਨਗਰ ਦੀ ਸਾਰੀ ਸੰਗਤ ਪ੍ਰਬੰਧਕ ਉਪਰਾਲਾ ਕਰਕੇ ਹਰ ਸਾਲ ਇਹ ਬੜਾ ਸੋਹਣਾ ਸ਼ਹੀਦਾਂ ਦੀ ਯਾਦ ਮਨਾਉਂਦੇ ਨੇ। ਨਾਲ ਹੀ ਸੰਗਤ ਵਿੱਚ ਬਹੁਤ ਸਤਿਕਾਰਯੋਗ ਵੀਰ ਤੇਜਪਾਲ ਸਿੰਘ, ਇੱਕ ਓਂਕਾਰ ਸੇਵਾ ਸਮਿਤੀ ਗੋਰਖਪੁਰ ਵਾਲੇ, ਜੋ ਪੂਰੇ ਹੀ ਉੱਤਰ ਪ੍ਰਦੇਸ਼ ਵਿੱਚ ਹਰ ਸਾਲ ਦਸੰਬਰ ਦੇ ਵਿੱਚ ਪ੍ਰਚਾਰ ਵੀਰ ਉਲੀਕ ਕੇ ਘਰ ਘਰ ਵਿੱਚ ਬੱਚਿਆਂ 'ਚ ਲਿਟਰੇਚਰ ਵੰਡਦੇ ਨੇ ਤੇ ਨਾਲ ਪ੍ਰਚਾਰ ਕਰਾ ਕੇ ਸੰਗਤਾਂ ਨੂੰ ਬੇਨਤੀਆਂ ਕਰਦੇ ਨੇ ਜਾ ਕੇ ਕਿ ਗੁਰਮੁਖੀ ਬੋਲੋ, ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜੋ, ਆਪਣੇ ਬੱਚਿਆਂ ਨੂੰ ਕਾਨਵੈਂਟ ਸਕੂਲਾਂ 'ਚ ਭਾਵੇਂ ਪੜ੍ਹਾਓ ਪਰ ਥੋੜ੍ਹਾ ਸਮਾਂ ਕੱਢ ਕੇ ਬੱਚਿਆਂ ਦੀਆਂ ਗੁਰਮਤਿ ਕਲਾਸਾਂ ਵੀ ਆਪਣੇ ਗੁਰੂ ਘਰਾਂ ਤੇ ਸਥਾਨਾਂ 'ਤੇ ਸ਼ੁਰੂ ਕਰਾਓ। ਉਹ ਵੀ ਵੀਰ ਜੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਸਤਿਗੁਰੂ ਇਹਨਾਂ ਸਾਰਿਆਂ ਵੀਰਾਂ ਤੇ ਸੁਚੱਜੇ ਪ੍ਰਬੰਧਕਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਸੋਝੀ ਬਖਸ਼ਣ ਤੇ ਆਪਣੇ ਦਰ ਘਰ ਦੀ ਸੇਵਾ ਲੈਂਦੇ ਰਹਿਣ। ਅਸੀਸ ਬਖਸ਼ਦੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।